सतगुरु गुरु ग्रंथ साहिब जी दी अमृत गुरबाणी दे अंदर सतगुरु ली शब्द पातशाह वरत्या है। ते कुदरती तौर ते जिथे शब्द पातशाह वरत्या जांदा है ते उस पातशाह दी संतान दे लई शब्द वरत्या जांदा है साहिबजादे, पुत्रां ली शब्द साहिबजादा वरत्या जांदा है। सतगुरु गुरु ग्रंथ साहिब जी दी अमृत बाणी ने गुरु ने पातशाह शब्द वरत के एक गल पक्की कर दी कि इस सिद्धांत नूं इस बाणी नूं मनन वाला किसे धरती ते किसे खिते विच रहिंदा होवे भावें वो किसे सल्तनत दे अधीन ने पर उहदे अंदर दा दृढ़ विश्वास जिहड़ा उह इह है कि उहदे लई सतगुरु तो उत्ते दुनिया दा कोई पातशाह जां बादशाह नहीं। तां गुरु ग्रंथ साहिब दी बाणी विच हजूर गुरु अर्जुन देव जी ने आप ही शब्द वरते ने कह लगे सज्जन सच्चा पातशाह सिर शाहां दे शाह। फिर महाराज इस पातशाह कोल ते दुनिया दे बादशाह कोल बैठन दा बड़ा अंतर जे। जदो दुनिया दे बादशाह कोल कोई बैठदा है उहदे कोल बैठिया ठीक के चार बंदियां दी खुशामद तां मिल जाएगी पर रब की दरगाह च शोभा नहीं। पर कहने हे दाता तेरे कोल बैठन दा इना को आनंद है इत्थे भी पूर्ण टिका मिलदा है ते सच्चे पातशाह तेरे कोल बैठण वाला प्रभु की दरगाह विच भी सत्कारिया जांदा है। पर दुनिया के पातशाह बादशाह कोल बैठण वाला नहीं। जदो आपां साहिब दे बचन पढ़ने सज्जन सच्चा पातशाह सिर शाहां दे शाह जिस पास बैठे हैं सोही है सबना का विशा। साहब ने परमेश्वर ले भी शब्द वरते है गुरु नानक साहब जी ने जपजी साहब जी दे अंदर ये शब्द बड़ी बारी वरते ने एक शब्द वरते है हजूर ने कृपा की सो पात शाह शाह पात साहेब जपजी साहब का नानक रहन रजाई कहने एवें किते भुलेखे विच ना पै जी वो पातशाह दा पातशाह है ते पातशाह दा वो मालक है ते तेरा फर्ज बनता है उहदी रजा विच रहो। ते सतगुरु ने एक बख्शिश होर इत्थे कीती कहने आम पातशाह जिहड़ा वो अपने अहलकार नूं पुरातन समय उहदा रुतबा जे वजीर है ते वजीर दे पुत्र ने अगू वजीर ही बनना सी ਇਹ ਗੱਲ ਵੱਖਰੀ ਕੋਈ ਮਾਰ ਕੱਟ ਕਰਕੇ ਕੋਈ ਧੋਖਾ ਦੇ ਕੇ ਛਲ ਫਰੇਬ ਨਾਲ ਪਾਤਸ਼ਾਹ ਦੇ ਤਖ਼ਤ ਤੇ ਚਲਾ ਜਾਏ। ਪਰ ਸਾਹਿਬ ਕਹਿੰਦੇ ਇਹ ਉਹ ਪਾਤਸ਼ਾਹ ਹੈ ਜਿਹਦੇ ਚਰਨਾਂ ਵਿੱਚ ਬੈਠ ਕੇ ਅੰਦਰੋਂ ਟੇਕ ਕੇ ਜਦੋਂ ਕੋਈ ਬੰਦਗੀ ਕਰਦਾ ਹੈ ਤੇ ਇਹ ਪਾਤਸ਼ਾਹ ਉਸ ਸਿੱਖ ਨੂੰ ਉਸ ਮਨੁੱਖ ਨੂੰ ਆਪਣੀ ਪਦਵੀ ਦੇ ਕੇ ਪਾਤਸ਼ਾਹ ਬਣਾ ਦਿੰਦਾ। ਤਾਂ ਇੱਕ ਪਾਸੇ ਸਾਹਿਬ ਕਹਿੰਦੇ ਨੇ ਕਿ ਸੋ ਪਾਤਸ਼ਾਹ ਸ਼ਾਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਤੇ ਫਿਰ ਕਹਿੰਦੇ ਦਾਤਾ ਅਰੰਭ ਵਿੱਚ ਇਸ ਤੋਂ ਪਹਿਲਾਂ ਕਿ ਜਿਸ ਨੂੰ ਬਖਸ਼ੇ ਸਿਬਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਉਹਨੂੰ ਵੀ ਪਦਵੀ ਮਿਲ ਜਾਂਦੀ। ਖੈਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਗੁਰੂ ਲਈ ਸ਼ਬਦ ਵਰਤੇ ਹੈ ਪਾਤਸ਼ਾਹ ਤੇ ਜਦੋਂ ਸ੍ਰੀ ਮਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਪੜ੍ਹੇ ਤੇ ਉਹਨਾਂ ਨੇ ਕਿਰਪਾ ਭਰਿਆ ਇੱਕ ਬਚਨ ਕਿਹਾ ਉਹ ਕਹਿੰਦੇ ਨੇ ਦੁਨੀਆਂ ਦੇ ਪਾਤਸ਼ਾਹ ਤੇ ਗੁਰੂ ਨਾਨਕ ਸਾਹਿਬ ਤੇਰੇ ਵਿੱਚ ਬੜਾ ਅੰਤਰ ਹੈ। ਦੁਨੀਆਂ ਦੇ ਬਾਦਸ਼ਾਹ ਜਿਹੜੇ ਨੇ ਉਹਨਾਂ ਦੇ ਦਰ ਤੇ ਜਦੋਂ ਕੋਈ ਜਾ ਕੇ ਫਰਿਆਦ ਕਰਦਾ ਤੇ ਉਸ ਫਰਿਆਦ ਨੂੰ ਸੁਣ ਕੇ ਉਹਦਾ ਮਸਲਾ ਹੱਲ ਕਰਨ ਦੇ ਲਈ ਕੁਝ ਦਿਨ ਲੱਗਦੇ ਨਹੀਂ। ਕਹਿੰਦੇ ਖੇਤ ਦਾਤਾਰ ਤੇਰਾ ਦਰਬਾਰ ਇਹਨੂੰ ਸੱਚਖੰਡ ਕਿਹਾ ਜਾਂਦਾ ਤੇ ਤੁਸੀਂ ਕਿਰਪਾ ਕਰਕੇ ਆਪਣੇ ਮੁੱਖ ਦੇ ਝਰੋਖੇ ਵਿੱਚੋਂ ਜਦੋਂ ਰਸਨਾ ਰੂਪੀ ਬਾਰੀ ਖੋਲਦੇ ਹੋ ਨਾ ਤੇ ਤੈਨੂੰ ਬੋਲਣਾ ਜਦੋਂ ਮੇਰੇ ਦਾਤਾ ਉਦੋਂ ਅੰਮ੍ਰਿਤ ਦੀ ਝੜੀ ਲੱਗਦੀ ਏ ਤੇ ਤੇਰੇ ਨੇਤਰ ਜਦੋਂ ਖੁੱਲਦੇ ਨੇ ਤੇ ਜਿੱਥੋਂ ਤੱਕ ਤੇਰੇ ਨਜ਼ਰਾਂ ਨੇਤਰਾਂ ਵਿੱਚੋਂ ਰਹਿਮਤ ਵਿਖਰਦੀ ਏ ਤੇ ਦਾਤਾਰ ਜਿਤਨੀ ਲੁਕਾਈ ਤੇਰੀ ਨਜ਼ਰ ਥੱਲੇ ਆ ਜਾਏ ਉਹਨੂੰ ਤੂੰ ਭਵਜਲ ਤੋਂ ਪਾਰ ਕਰਨ ਦੀ ਸਮਰੱਥਾ ਰੱਖ। ਸਹਿਬ ਭਾਈ ਗੁਰਦਾਸ ਨੇ ਬਚਨ ਕਹਿ ਕਹਿਣ ਲੱਗੇ ਕਿ ਸਤਿਗੁਰ ਸੱਚਾ ਪਾਤਸ਼ਾਹ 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 ਜੁਆਰੀ ਸਾਧ ਸੰਗਤ ਸੱਚ ਖੰਡ ਹੈ ਆਏ ਝਰੋਖ ਹੈ ਖੁੱਲ ਹੈ ਬਾਰੀ ਅਮਿਓ ਕਿਰਨ ਨਿਝਰ ਚਰੇ ਅਨਦ ਨਾਦ ਵਾਇਨ ਦਰਬਾਰੀ ਪਾਤਸ਼ਾਹ ਦੀ ਮਦਦ ਸਹਿ ਤਿਰਨ ਪਿਆਲਾ ਪੀਵਨ ਭਾਰੀ। ਪਰ ਦਾਤਾ ਜਦੋਂ ਤੂੰ ਕਿਰਪਾ ਕਰਕੇ ਨਾਮ ਦੀ ਇੱਕ ਬੂੰਦ ਕਿਸੇ ਨੂੰ ਦੇ ਦੇ
के साकी को पिलावना उस प्याले खरी कुमारी तेरे प्याले की एक बूंद किसे मिल जाए ते वो आई कोई मस्तानी अवस्था और रहमत जेड़ी दाता फिर कभी खत्म नहीं होंगी। कह तो मुराद गुरु ने शब्द वरत्या पातशाह ते गुरु दे पुत्रा ने शब्द वरत्या साहिबजादे ते मैं अर्ज करनी चाहना गुरु नानक साहब जी तो लेके धन गुरु गोबिंद सिंह सच्चे पातशाह गुरु संतान का जिक्र आप नाल करना है। केवल चार गुरु गोबिंद सिंह जी दे पुत्र ने जिन्हां साहिबजादियां नूं आपां अरदास विच चेते करदे आं ते दातार ने कृपा की। गुरु ग्रंथ साहिब दी बाणी विच कुछ गुरु पुत्रां दा जिक्र हुंदा है। सब तो पहला धन गुरु नानक साहिब महाराज जी ने उन्हां दे घर अंदर उस परमेश्वर उस मालक दी दया नाल दो पुत्र पैदा होए, वड्डे बाबा श्री चंद जी ने छोटे बाबा लखमी दास जी। एक अर्ज आरंभ च करदे आं, इहनूं निंदिया ना समझियो, हाँ साडा फर्ज है असी उन्हां दा अदब सत्कार करने आ, पर जो गुरु ग्रंथ साहिब दी बाणी विच है बाबा श्री चंद जी वड्डे ने बाबा लखमी दास जी छोटे। धन गुरु नानक साहब सच्चे पातशाह जदों करतारपुर की धरती ते आए ने पुत्र भी कोल ने ते भाई लहणा भी कोल है, पर हकीकत यह है कि सत्ते बलवंड ने एक बचन कहा जिथे वह कहिंदे ने कि गुरु नानक साहब जी ने लहणे दे चरणा विच मत्था टेक के अपना चेले तो गुरु बना दिता है। उथे उन्हें एक बचन कहा, दो पंक्तियां उन्हां दी चेते रखियो, कहन लगे जदो गुरु नानक साहब भाई लहणे नूं कोई बचन कहिंदे नहीं ते वह कदी भी बाबे दे कीते हुए बचन ते शक नहीं करदा, उन्हूं रब्बी फुरमान समझ के सच करके जानदा है। ते कहिंदे इस दे उल्ट जिहड़े गुरु के पुत्र ने जदो गुरु बचन करदा उन्हूं शक दी निगाह नाल तकदे ने, लहणा सन्मुख हो के मत्था टेक के बचन कमान तुर पैंदा है ते पुत्र मोढा मार के गुरु दी कीती गल दा मजाक उड़ा दिंदे। आउणा चौहां साहिबजादियां तक साहब ने एक बचन कहा, कहन लगे सच जे गुर फुरमाया क्यों एदू बोलो हटिया सता बलवंड जी। एदे अर्थ ने सच जे गुर फुरमाया, भाई लहणा जी कहिंदे ने जो मेरे गुरु ने फुरमा दिता वह झूठ नहीं वह सच है, जे कह दिता अद्धी रात नूं लहणिया कपड़े मेरे मैले ने धोने नहीं सवेरे धर्मशाला विच बहना है। ते उस वक्त हुंदा की है पुत्र जड़े ने पहला इन्हां नूं कहा जांदा है शब्दो वरदे ने बापू दो घड़ियां रात तां चैन नाल पै जाया करो, आ वेरा तू कपड़े धोंदा उत्थे जदों आवाज देंदे ने लहणिया सवेरे धर्मशाला विच बैठना कपड़े मैले ने, ते उठ के कहिंदे ने दातार जी लियाओ वस्त्र, कपड़े चुके रावी ते जांदे ने रात धोंदे ने ते सुका के कपड़े ले आउंदे ने। पुछया लैणे आ धुप निकली सी, कहन लगे मैनूं इन्ना पता नहीं पर तुसी हुक्म कीता, मैं सिख सां तेरा बचन सत सी तू रात नूं ही कपड़े सुका सकदा। हुण तक उह सच जे गुर फुरमाया जो गुरु ने कह दिता उहदे ते शक नहीं कदे तक नहीं। करतारपुर साहिब दी धरती ते आवाज देंदे पए ने श्री चंद लखमी दास बेटा क्या धर्मशाला विच मरी हुई चुईए इहनूं चुके बाहर सचो सवेरे संगत लिआउणा है। ते अगो उत्तर हुंदा बापू जी पिता जी असी तेरी संतान हां, असी अपने हथां नाल मरी हुई चुई नूं बाहर सटीए। ते कोल खलोते नूं कहिंदे ने लहणिया सवेरे गुरु की संगत आउणी, सत बचन उसे वक्त मरी हुई चुई नूं चुके बाहर पै सड़दे ने, सच जे गुरु फरमाया जो गुरु ने कहा सच है। अज इनान करन गए ने पोह दी ककरीली राह ते रावी दा खंड है, इत्थे कहिंदे ने अजिता रंधावा ते दो सिख होर नाल सन, सतगुरु वस्त्र उतार के जदों रावी विच प्रवेश करदे ने ते उसे वेले असमान तो बदल गरजदा मीह पैंदा है, मीह दे नाल गड़े पए ने सारे छड के चले गए ते केवल भाई लहणा जी उस गड़िया विच भी मीह विच भी ककरीली रात विच भी किनारे ते खलोते रहे, कपड़े हाथ विच पकड़े ने साहिब बाहर निकल के कहिंदे ने लहणिया आ सारे चले गए की आप गड़े पैंदे
ਮੀਂਹ ਪੈਂਦਾ ਠੰਡੀ ਹਵਾ ਤੇਰੀਆਂ ਹੱਡੀਆਂ ਨੂੰ ਚੀਰਦੀ ਨਹੀਂ। ਕਹਿੰਦੇ ਨੇ ਦਾਤਾ ਕਰਾਂ ਕੀ, ਚਿੱਤ ਨਹੀਂ ਸੀ ਕਰਦਾ ਕਿ ਤੇਰੇ ਵੱਲੋਂ ਮੂੰਹ ਫੇਰ ਕੇ ਪਿਛਾਂ ਘਰ ਨੂੰ ਜਾ। ਖਲੋਤੇ ਰਹਿ, ਕੱਪੜੇ ਰੱਖੇ ਸਾਰੀ ਰਾਤ। ਸਹਿਜ ਸੱਚੇ ਪਾਤਸ਼ਾਹ ਜੀ ਦੇ ਹਰ ਹੁਕਮ ਨੂੰ ਭਾਈ ਲੈਣੇ ਨੇ ਸੱਚ ਕਰਕੇ ਜਾਣੇ। ਹਜ਼ੂਰ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ, ਸੱਚ ਜੇ ਗੁਰ ਫਰਮਾਇਆ ਕਿਉਂ ਏਦੂ ਬੋਲੋ ਹਟ ਗਏ, ਗੁਰੂ ਦੇ ਬੋਲ ਤੋਂ ਮੈਂ ਕਿਉਂ ਪਿੱਛੇ ਹਟਾਂ। ਪਰ ਕਹਿਣ ਲੱਗੇ, ਪਰ ਇਸ ਦੇ ਉਲਟ, ਸੱਚ ਜੇ ਗੁਰ ਫਰਮਾਇਆ ਕਿਉਂ ਏਦੂ ਬੋਲੋ ਹਟ ਗਏ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕਾਨੂੰ ਰੱਟੀਏ। ਕਹਿੰਦੇ ਨੇ ਪੁੱਤਰੀ ਦਾ ਅਰਥ ਪੁੱਤਰਾਂ ਨਹੀਂ, ਇੱਥੇ ਕਈ ਸੱਜਣੇ ਦੇ ਅਰਥ ਕਰਦੇ ਨੇ ਕਿ ਸੱਤੇ ਤੇ ਬਲਵੰਡ ਦੀ ਜਿਹੜੀ ਪੁੱਤਰੀ ਦਾ ਵਿਆਹ ਸੀ ਨਾ, ਉਹਦੇ ਕੌਲ ਨੂੰ ਨੀ ਮੰਨਿਆ ਤੇ ਤਾਂ ਉਹ ਦੁੱਖ ਪਾਉਂਦੇ ਨੇ। ਨਹੀਂ ਪਿਆਰਿਓ, ਅਰਥ ਕਰਦੇ ਆ ਕਦੀ ਵੀ ਖੇਰਾ ਫੇਰੀ ਨਹੀਂ। ਵੈਸੇ ਤਾਂ ਸਮਰੱਥ ਗੁਰੂ ਜਾਣਦੇ, ਜਦੋਂ ਅਸੀਂ ਪ੍ਰਕਰਨ ਪੜ੍ਹਨੇ ਪਏ ਆ ਤੇ ਪ੍ਰਕਰਨ ਵਿੱਚ ਭਾਈ ਲੈਣੇ ਦਾ ਜ਼ਿਕਰ ਚੱਲ ਰਿਹਾ, ਨਾ ਕਿ ਗੁਰੂ ਅਰਜਨ ਸਾਹਿਬ ਦੇ ਵੇਲੇ ਦਾ ਜ਼ਿਕਰ ਚੱਲਦਾ ਹੈ। ਜਦੋਂ ਗੁਰੂ ਅਰਜਨ ਸਾਹਿਬ ਦਾ ਸਮਾਂ ਹੁੰਦਾ, ਉਦੋਂ ਅੱਗੇ ਪੌੜੀ ਆਉਂਦੀ ਹੈ ਕਿ ਚਾਰੇ ਜਾਗੇ ਚੌਂ ਜੁਗੀ ਵਾਲੀ। ਪ੍ਰਕਰਨ ਤੋਂ ਉਲਟ ਨਹੀਂ ਅਰਥ ਹੋਣਗੇ। ਇੱਥੇ ਉਹਨਾਂ ਨੇ ਦੋ ਪੰਕਤੀਆਂ ਵਿੱਚ ਬਚਨ ਕਹਿ, ਸੱਚ ਜੇ ਗੁਰ ਫਰਮਾਇਆ ਕਿਉਂ ਏਦੂ ਬੋਲੋ ਹੱਟੀ ਹੈ, ਪੁੱਤਰੀ ਪੁੱਤਰਾਂ ਨੇ ਕੌਲ ਨਾ ਪਾਲਿਓ, ਬਾਪੂ ਦੇ ਹੁਕਮ ਨੂੰ ਨਹੀਂ ਮੰਨਿਆ। ਜਿਹੜਾ ਹੁਕਮ ਭਾਈ ਲਹਿਣਾ ਜੀ ਮੰਨ ਗਏ ਨੇ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰਤੀਏ। ਕਰ ਪੀਰੋਂ ਦਾ ਅਰਥ ਤੇਰੇ ਗੁਰੂ ਪੀਰ ਸਤਿਗੁਰੂ, ਕੰਨ ਮੁਰਤੀਏ ਦਾ ਅਰਥ ਇੱਥੇ ਆ ਕੰਨ ਨਹੀਂ, ਕੰਨ ਦਾ ਅਰਥ ਮੁੱਢ ਹੈ। ਕਹਿੰਦੇ ਨੇ ਪਤਾ ਨਹੀਂ ਸਤਿਗੁਰੂ ਦੇ ਹੁਕਮ ਨੂੰ ਮੰਨ ਨਹੀਂ ਸਕੇ, ਮੋਢਾ ਮਾਰ ਕੇ ਪਰਾਂ ਨਿਕਲ ਗਏ। ਪਰ ਭਾਈ ਲੈਣੇ ਨੇ ਕਦੀ ਮੋਢਾ ਨਹੀਂ ਮਾਰਿਆ, ਜੋ ਗੁਰੂ ਨੇ ਕਿਹਾ ਉਹਨੂੰ ਹੁਕਮ ਕਰਕੇ ਜਾਣੇ। ਸੱਚ ਜੇ ਗੁਰਪੁਰ ਮਾਇਆ ਕਿਉਂ ਏਦੂ ਬੋਲੋ ਹਟੀਏ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਨੂੰ ਰੱਖੀਏ। ਕਹਿੰਦੇ ਨੇ ਉਹਨਾਂ ਨੇ ਹੁਕਮ ਮੰਨਿਆ ਨਹੀਂ। ਫਿਰ ਹੋਇਆ ਕਿ ਭਾਈ ਗੁਰਦਾਸ ਕਹਿੰਦੇ ਨੇ, ਗੁਰਤਾ ਗੱਦੀ ਪੁੱਤਰਾਂ ਨੂੰ ਨਹੀਂ ਭਾਈ ਲਹਿਣੇ ਨੂੰ ਦਿੱਤੀ ਗਈ। ਉੱਥੇ ਫਿਰ ਲਿਖਦੇ ਨੇ ਭਾਈ ਸਾਹਿਬ ਜੀ, ਕਹਿਣ ਲੱਗੇ, ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ, ਗੁਰ ਨਾਨਕ ਹੰਦੀ ਮੋਰ ਹੱਥ। ਕਹਿਣ ਲੱਗੇ, ਗੁਰ ਅੰਗਦ ਦੀ ਦੋਈ ਫਿਰਾਈ, ਦਿੱਤਾ ਛੋੜ ਕਰਤਾਰਪੁਰ ਵਿੱਚ ਖਡੂਰੇ ਜੋਤ ਜਗਾਈ। ਕਹਿੰਦੇ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਭਾਈ ਲਹਿਣੇ ਦੇ ਅੰਦਰ ਆ ਗਈ, ਪੁੱਤਰ ਰਹਿ। ਹਾਂ, ਇੱਥੇ ਇੱਕ ਗੱਲ ਕਹੀਏ ਬੜੀ ਸੋਹਣੀ ਸਿੱਖ ਵਿਦਵਾਨਾਂ ਦੀ। ਕਹਿੰਦੇ ਨੇ ਹੁਣ ਇਹ ਵੀ ਪੁੱਤਰ ਨੇ ਨਾ, ਮੈਂ ਆਰੰਭ ਵਿੱਚ ਅਰਜ਼ ਕੀਤੀ, ਨਫ਼ਰਤ ਨਾ ਕਰਿਓ, ਕਿਉਂਕਿ ਅੱਗੇ ਜਾ ਕੇ ਇਹੀ ਪੁੱਤਰ ਬਾਬਾ ਸ੍ਰੀ ਚੰਦ ਜੀ ਜਿਹੜੇ ਉਦਾਸੀ ਮੱਤ ਦੇ ਸੰਚਾਲਕ ਨੇ, ਅੱਗੇ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰਾਂ ਤੇ ਆ ਕੇ ਗੱਲ ਕਰਨੀ। ਚੇਤੇ ਚ ਕਰਕੇ ਬਣਿਆ ਸੀ, ਚਾਰ ਸਾਹਿਬਜ਼ਾਦਿਆਂ ਨੂੰ ਕਿਉਂ ਇੰਨਾ ਮਾਣ ਦਿੱਤਾ ਗਿਆ, ਬਾਕੀ ਕੀ ਸਾਹਿਬਜ਼ਾਦੇ ਨਹੀਂ ਸਨ? ਹਾਂ, ਉਹਨਾਂ ਨੇ ਗੁਰੂ ਦੇ ਹੁਕਮ ਨੂੰ ਨਹੀਂ ਮੰਨਿਆ। ਪਰ ਜਦੋਂ ਗੁਰਦਾ ਗੱਦੀ ਦਿੱਤੀ ਤੇ ਕਵੀ ਸੰਤੋਖ ਸਿੰਘ ਨੇ ਗੁਰੂ ਨਾਨਕ ਪ੍ਰਕਾਸ਼ ਵਿੱਚ ਇੱਕ ਬਚਨ ਕਿਹਾ, ਜਨਮ ਸਾਖੀਆਂ ਵਿੱਚ ਵੀ ਲਿਖਿਆ। ਕਹਿੰਦੇ ਨੇ ਪੁੱਛਿਆ ਸੀ, ਸਤਿਗੁਰੂ ਇਹ ਤੇਰਾ ਖੂਨ ਨਹੀਂ, ਇਹ ਤੇਰੇ ਪੁੱਤਰ ਨਹੀਂ, ਤੇ ਕੀ ਇਹਨਾਂ ਨੂੰ ਕਮੀ ਰਹਿ ਗਈ? ਗੱਦੀ ਤਾਂ ਭਾਈ ਲਹਿਣੇ ਨੂੰ ਮਿਲ ਗਈ। ਉੱਥੇ ਬੜਾ ਪਿਆਰਾ ਬਚਨ ਕਿਹਾ ਸੀ, ਕਹਿਣ ਲੱਗੇ, ਸਿੱਖੋ ਇਹ ਪਰਮੇਸ਼ਵਰ ਦਾ ਬਣਾਇਆ ਹੋਇਆ ਘਰ ਹੈ। ਕਹਿੰਦੇ ਇੱਥੇ ਭਾਵਨਾ ਵਾਲੇ, ਇਸ ਘਰ ਦੇ ਬੂਹੇ ਵਿੱਚ ਬਹਿਣ ਵਾਲੇ ਕੁੱਤਿਆਂ ਦੇ ਪੈਰਾਂ ਵਿੱਚ ਵੀ ਰਹਿਮਤਾਂ ਕਰਾਮਾਤਾਂ ਹੋਣਗੀਆਂ। ਇਹ ਤਾਂ ਮੇਰਾ ਖੂਨ ਨੇ, ਗੁਰੂ ਕੇ ਉਹ ਹੋਣਗੇ, ਇਹਨਾਂ ਨੂੰ ਲੋਕ ਬਾਬੇ ਕੇ ਕਹਿ ਕੇ ਸਤਿਕਾਰ ਦੇਣਗੇ, ਪਰ ਗੁਰੂ ਉਹ ਹੋਣਗੇ। ਭਾਈ ਲਹਿਣਾ ਜੀ, ਉੱਥੇ ਬਚਨ ਕਿਹਾ, ਗੁਰੂ ਕਰਕੇ ਜੇ ਹੋਏ ਸਵਾਨਾ, ਤਿੰਨਕੋ ਪੂਜੈ ਸਗਲ ਜਹਾਂ। ਪੁੱਤਰ ਕਰਤਾਰਪੁਰ ਰਹੇ ਨੇ, ਭਾਈ ਲੈਣਾ ਜੀ ਗੁਰੂ ਅੰਗਦ ਬਣੇ ਤੇ ਖਡੂਰ ਸਾਹਿਬ ਦੀ ਧਰਤੀ ਤੇ ਆਏ, ਪਰ ਪੁੱਤਰਾਂ ਨੇ ਗੁਰੂ ਘਰ ਨਾਲ ਉਹ ਮੇਲ ਨਹੀਂ ਰੱਖਿਆ। ਬਾਬਾ ਸ੍ਰੀ ਚੰਦ ਉਹ ਆਪਣੀ ਵੱਖਰੀ ਗੱਲ ਕਰਦੇ ਰਹੇ, ਪਰ ਇਤਿਹਾਸ ਨੂੰ ਪੜ੍ਹੀਏ, ਬਾਣੀ ਉਹਦੀ ਗੁਰੂ ਨਾਨਕ ਸਾਹਿਬ ਦੀ ਪੜ੍ਹਦੇ ਰਹੇ। ਉਹਨਾਂ ਕੁਝ ਆਪਣੀ ਰਚਨਾ ਵੀ ਕੀਤੀ, ਵੱਖਰਾ ਵਿਸ਼ਾ ਉਦਾਸੀ ਸੰਪਰਦਾ ਦਾ। ਗੁਰੂ ਅੰਗਦ ਸਾਹਿਬ ਖਡੂਰ ਆਏ ਨੇ, ਮੇਰੇ ਮਾਲਕ ਦੀ ਕਿਰਪਾ ਨਾਲ ਇਹਨਾਂ ਕਰ ਦੋ ਪੁੱਤਰ ਮਾਲਕ ਨੇ ਦਿੱਤੇ ਨੇ ਤੇ ਦੋ ਧੀਆਂ ਨੇ। ਦੋ ਪੁੱਤਰ ਨੇ, ਬਾਬਾ ਦਾਸੂ ਜੀ ਤੇ ਬਾਬਾ ਦਾਤੂ ਜੀ, ਪਰ ਸ਼ਬਦ ਸਾਹਿਬਜ਼ਾਦੇ ਨਹੀਂ ਵਰਤਦੇ ਅਸੀਂ, ਤੇ ਦੋ ਧੀਆਂ ਨੇ, ਬੀਬੀ ਅਮਰੋ ਜੀ ਤੇ ਬੀਬੀ ਅਨੋਖੀ। ਇਹਨਾਂ ਦੇ ਘਰ ਅੰਦਰ ਬਾਬਾ ਅਮਰਦਾਸ ਜੀ ਆਏ ਨੇ, ਅਸੀਂ ਪਿੱਛੇ ਪੜ੍ਹਦੇ ਰਹੇ। ਪਰ ਜਿੱਦਣ ਗੁਰਤਾ ਗੱਦੀ ਦਿੱਤੀ ਗਈ, ਉਸ ਦਿਨ ਪੁੱਤਰਾਂ ਨੂੰ ਨਹੀਂ,
ਉਦਨ ਆਪਣੇ ਸੇਵਕ ਗੁਰੂ ਅਮਰਦਾਸ ਜੀ ਨੂੰ ਬਾਬਾ ਅਮਰਦਾਸ ਜੀ ਨੂੰ ਗੱਦੀ ਦਿੱਤੀ ਏ ਤੇ ਇੱਥੇ ਭਾਈ ਗੁਰਦਾਸ ਨੇ ਫਿਰ ਅੱਗੇ ਬਾਹਰ ਨੂੰ ਤੋਰਿਆ ਕਹਿੰਦੇ ਲੈਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ ਗੁਰ ਬੈਠਾ ਅਮਰ ਸਰੂਪ ਹੋਏ ਗੁਰਮੁਖ ਪਾਈ ਦਾਦ ਇਲਾਹੀ ਕਹਿੰਦੇ ਜੰਮੇ ਪੂਰਵ ਬੀਜਿਆ ਵਿੱਚ ਵਿੱਚ ਹੋੜ ਕੂੜੀ ਚਤਰਾਈ ਕਹਿੰਦੇ ਇਹ ਤਾਂ ਗੱਦੀ ਪੂਰਬਲੇ ਭਾਗਾਂ ਕਰਕੇ ਮਿਲਦੀ ਏ ਜੇ ਕੋਈ ਕਹਿ ਮੈਂ ਗੁਰੂ ਕਾ ਪੁੱਤਰ ਆ ਮੇਰਾ ਹੱਕ ਏ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਧੰਨ ਗੁਰੂ ਅੰਗਦ ਸਾਹਿਬ ਦੇ ਦੋ ਪੁੱਤਰ ਦਾਤੂ ਤੇ ਦਾਤੂ ਜੀ ਤੇ ਸਾਹਿਬ ਨੇ ਕਿਹਾ ਪੁਰਖਾ ਖਡੂਰ ਸਾਹਿਬ ਨਹੀਂ ਰਹਿਣਾ ਤੁਸੀਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਾਓ ਗੁਰੂ ਅਮਰਦਾਸ ਗੋਇੰਦਵਾਲ ਆ ਗਏ ਨੇ ਖਜੂਰ ਨੇ ਪ੍ਰਾਪਰ ਪਿਆਨਾ ਕੀਤਾ ਗੁਰੂ ਅੰਗਦ ਸਾਹਿਬ ਨੇ ਇੱਥੇ ਦਰਬਾਰ ਸੱਜ ਗਿਆ ਗੁਰੂ ਅਮਰਦਾਸ ਜੀ ਦਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕਿਉਂ ਨੀ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਅਰਦਾਸ ਵਿੱਚ ਅਸੀਂ ਯਾਦ ਕਰਦੇ ਪਿਆਰਿਓ ਅੱਜ ਚੁੱਕ ਥਲ ਕੀਤੀ ਗਈ ਇਤਿਹਾਸ ਤਾਂ ਇਹ ਵੀ ਕਹਿੰਦਾ ਕਿ ਉਸ ਵੇਲੇ ਦਾ ਬ੍ਰਾਹਮਣ ਵਾਦ ਉਸ ਵੇਲੇ ਦੇ ਉੱਚੀ ਜਾਤ ਵਾਲੇ ਜਿਨ੍ਹਾਂ ਦੇ ਭਰਮ ਜਿਨ੍ਹਾਂ ਦੇ ਪਖੰਡ ਚਕਨਾ ਚੂਰ ਪਏ ਹੁੰਦੇ ਸਨ ਇੱਕ ਬੌਲੀ ਤੇ ਇੱਕ ਲੰਗਰ ਚੱਲਣ ਕਰਕੇ ਉਹਨਾਂ ਬਾਬੇ ਦਾਤੂ ਨੂੰ ਚੁੱਕਿਆ ਵੀ ਹੱਕ ਤਾਂ ਤੇਰਾ ਬਣਦਾ ਗੱਦੀ ਦਾ ਤੇ ਤੂੰ ਆਪਣੇ ਘਰ ਬੈਠਾ ਤੇ ਉਹ ਬਜ਼ੁਰਗ ਆਇਆ ਤੁਹਾਡੇ ਘਰੋਂ ਤੇਰੇ ਬਾਪੂ ਦੀ ਥਾਂ ਬਹਿ ਗਿਆ ਚੱਲ ਉੱਥੇ ਜਾ ਕੇ ਗੱਦੀ ਆਪਾਂ ਹਾਸਲ ਕਰਨੀ ਖਡੂਰ ਸਾਹਿਬ ਦੀ ਧਰਤੀ ਤੇ ਮਾਤਾ ਖੀਵੀ ਨੇ ਵਰਜਿਆ ਪਰ ਬਾਬਾ ਦਾਤੂ ਆਪ ਤੁਰਿਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਇਆ ਕਿਉਂ ਨੀ ਅਰਦਾਸ ਵਿੱਚ ਚੇਤੇ ਕਰਦੇ ਬਜ਼ੁਰਗ ਬਾਪੂ ਜਿਨ੍ਹਾਂ ਦੀ ਉਮਰ ਉਸ ਵੇਲੇ 80 ਸਾਲ ਤੋਂ ਜ਼ਿਆਦਾ ਹੋ ਚੁੱਕੀ ਸੀ ਗੁਰੂ ਅਮਰਦਾਸ ਜੀ ਸਿੰਘਾਸਨ ਤੇ ਬੈਠੇ ਨੇ ਦਾਤੂ ਜੀ ਖਡੂਰ ਤੋਂ ਆਏ ਨੇ ਅੱਖਾਂ ਲਾਲ ਨੇ ਅੱਖਾਂ ਵਿੱਚ ਖੂਨ ਉਤਰਿਆ ਮੱਥੇ ਤੇ ਪਿਉੜੀਏ ਮੱਥਾ ਟੇਕਿਆ ਨਹੀਂ ਧੰਨ ਗੁਰੂ ਅਮਰਦਾਸ ਜੀ ਨੂੰ ਆਉਂਦਿਆਂ ਸਾਰ ਛਾਤੀ ਵਿੱਚ ਲੱਤ ਮਾਰੀ ਤੇ ਸਾਹਿਬ ਉਸ ਵੇਲੇ ਸਿੰਘਾਸਨ ਤੋਂ ਡਿੱਗ ਪਏ ਨੇ ਬਿਰਧ ਸੰਤ ਤੇ ਸਿੰਘਾਸਨ ਤੋਂ ਡਿੱਗ ਕੇ ਬਾਬੇ ਦਾਤੂ ਦੇ ਘੁੱਟ ਕੇ ਚਰਨ ਪਕੜ ਲੈ ਕਹਿਣ ਲੱਗੇ ਗੁਰੂ ਪੁੱਤਰ ਉਮਰ ਜ਼ਿਆਦਾ ਹੋ ਗਈ ਏ ਕੇਵਲ ਹੱਡੀਆਂ ਦੀ ਮੋਝੇ ਹੱਡੀਆਂ ਖੜਵੀਆਂ ਲੱਕੜ ਨੇ ਕਿਤੇ ਤੇਰੇ ਕੋਮਲ ਚਰਨਾਂ ਨੂੰ ਸੱਟ ਤਾਂ ਨਹੀਂ ਲੱਗੀ ਕਿਉਂਕਿ ਤੁਹਾਡੇ ਬਾਪੂ ਦੇ ਦਰ ਤੇ ਆ ਕੇ ਮੈਨੂੰ ਨਗੁਰੇ ਨੂੰ ਗੁਰੂ ਦੀ ਰਹਿਮਤ ਮਿਲੀ ਸੀ ਜਦੋਂ ਇੰਨੇ ਸ਼ਬਦ ਕਹਿ ਉਸ ਵੇਲੇ ਗੁਰਮੁਖੋ ਜਦੋਂ ਆਵਾਜ਼ ਦਿੱਤੀ ਕਿ ਗੁਰੂ ਅਮਰਦਾਸ ਇਹ ਕਿਉਂ ਨਿਮਰਤਾ ਦੇ ਪੁੰਜ ਕਹਿੰਦੇ ਸਿੱਖੋ ਮੈਨੂੰ ਵੱਜਣੀ ਚਾਹੀਦੀ ਸੀ ਲੱਤ ਕਹਿੰਦੇ ਕਿਉਂ ਕਹਿੰਦੇ ਮੇਰੇ ਗੁਰੂ ਅੰਗਦ ਸਾਹਿਬ ਦਾ ਪੁੱਤਰ ਆਵੇ ਤੇ ਉਹਨੂੰ ਜੀ ਆਇਆ ਨਾ ਕਹਾਂ ਤੇ ਮੈਨੂੰ ਸਜ਼ਾ ਮਿਲੀ ਇਹ ਨਿਮਰਤਾ ਹੈ ਸਤਿਗੁਰੂ ਦੀ ਕਹਿੰਦੇ ਨੇ ਉੱਥੇ ਦਾਤੂ ਨੇ ਕਿਹਾ ਸੀ ਹਜ਼ੂਰ ਨੇ ਕਿਹਾ ਸੱਟ ਤਾਂ ਨਹੀਂ ਵੱਜੀ ਕਹਿੰਦਾ ਬਸ ਮੇਰੇ ਕਲੇਜੇ ਨੂੰ ਸੱਟ ਵੱਜੀ ਪਈ ਏ ਤੁਸੀਂ ਕੱਲ ਸਵੇਰ ਤੱਕ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਦਿਸਣੀ ਨਹੀਂ ਚਾਹੀਦੀ ਤਾਂ ਗੁਰੂ ਅਮਰਦਾਸ ਨੇ ਕਿਹਾ ਸੱਤ ਵਜੇ ਹਜ਼ੂਰ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਛੱਡ ਕੇ ਚਲੇ ਗਏ ਪਿੰਡ ਬਾਸਰ ਕੇ ਆ ਗਏ ਬਾਬਾ ਦਾਤੂ ਕੁਝ ਦਿਨ ਗੋਇੰਦਵਾਲ ਬੈਠੇ ਨੇ ਪਰ ਪਿਆਰਿਓ ਜਿੱਥੇ ਗੁਰੂ ਕੀ ਜੋਤ ਤੇ ਗੁਰਤਾ ਗੱਦੀ ਦਾ ਸੰਬੰਧ ਕੇਵਲ ਗੋਲਕ ਨਾਲ ਨਹੀਂ ਗੁਰਤਾ ਗੱਦੀ ਤਾਂ ਅੰਦਰ ਨੂੰ ਸ਼ਾਂਤੀ ਤੇ ਰੂਹਾਨੀਅਤ ਦੇ ਭੰਡਾਰੇ ਵੰਡਣ ਵਾਲੀ ਸਿੱਖ ਕਿਵੇਂ ਉੱਥੇ ਦਾਤੂ ਕੋਲ ਬੈਠ ਜਾਂਦੇ ਸਿੱਖ ਸੰਗਤ ਬੇਬਲ ਹੋ ਗਈ ਤੇ ਉਸ ਵੇਲੇ ਬਾਬਾ ਦਾਤੂ ਬੈਠਾ ਰਿਹਾ ਜਿੰਨੀ ਕੁ ਪੂਜਾ ਸੀ ਉਹ ਸਾਰੀ ਲੈ ਕੇ ਰਾਤ ਨੂੰ ਗੋਇੰਦਵਾਲ ਸਾਹਿਬ ਤੋਂ ਖਡੂਰ ਨੂੰ ਤੁਰਿਆ ਰਸਤੇ ਵਿੱਚ ਤਸਕਰਾਂ ਨੇ ਲੁੱਟ ਲਿਆ ਤੇ ਜਿਹੜੀ ਲੱਤ ਗੁਰੂ ਅਮਰਦਾਸ ਨੂੰ ਮਾਰੀ ਸੀ ਉਸ ਲੱਤ ਦੇ ਵਿੱਚ ਫਿਰ ਤੀੜ ਉੱਠੀ ਉਸ ਤੀੜ ਨਾਲ ਬਾਬਾ ਦਾਤੂ ਕੁਰਲਾ ਉੱਠਿਆ ਅਖੀਰ ਤੇ ਗੁਰੂ ਅਮਰਦਾਸ ਦੇ ਕੋਲ ਆਏ ਉੱਥੇ ਸਬੈਕਨ ਇੱਕ ਬਚਨ ਪਿਆ ਸੀ ਕਹਿਣ ਲੱਗੇ ਦਾਤਾਰ ਪਰ ਅੰਦਰ ਨਹੀਂ ਸੀ ਚੁੱਕਦਾ ਪਿਆ ਲੱਤ ਵਿੱਚ ਦਰਦ ਏ ਕਹਿਣ ਲੱਗੇ ਠੀਕ ਹੋਵੇਗੀ ਪਰ ਜਦੋਂ ਸਾਡਾ ਦੋਤਾ ਗੱਦੀ ਤੇ ਬਿਰਾਜਮਾਨ ਹੋਵੇਗਾ ਬਾਬੂ ਬਾਬੇ ਦਾਤੂ ਦੇ ਅੰਦਰ ਦੀ ਦਰਦ ਗਈ ਨਹੀਂ ਉਸ ਤੋਂ ਅੱਗੇ ਸਮਾਂ ਆਇਆ ਧੰਨ ਗੁਰੂ ਅੰਗਦ ਸਾਹਿਬ ਦੇ ਦੋ ਪੁੱਤਰ ਬਾਬੇ ਦਾਤੂ ਨੇ ਵਿਰੋਧ ਕੀਤਾ ਗੁਰੂ ਅਮਰਦਾਸ ਗੁਰਤਾ ਗੱਦੀ ਤੇ ਬਿਰਾਜਮਾਨ ਨੇ ਭਾਈ ਜੇਠਾ ਜੀ ਗੁਰੂ ਬਣ ਲੱਗੇ ਨੇ ਤੇ ਗੁਰੂ ਅਮਰਦਾਸ ਦੇ ਦੋ ਪੁੱਤਰ ਨੇ ਬਾਬਾ ਮੋਰੀ ਤੇ ਬਾਬਾ ਮੋਹਨ ਜੀ ਤੇ ਦੋ ਧੀਆਂ ਨੇ ਬੀਬੀ ਭਾਨੀ ਤੇ ਬੀਬੀ ਦਾਨੀ ਜਦੋਂ ਗੁਰਤਾ ਗੱਦੀ ਦਿੱਤੀ ਏ ਉਦਨ ਅਰਜ ਕੀਤੀ ਸੀ ਪੁੱਤਰ ਕੋਲ ਬੁਲਾਏ ਨੇ ਪਰ ਇੱਕ ਪੁੱਤਰ ਆਕੀ ਹੋ ਗਿਆ ਬਾਬਾ ਮੋਹਨ
ਉਹਨੇ ਵੀ ਪਰਵਾਹ ਕੀਤੀ, ਪਰ ਬਾਬੇ ਸੁੰਦਰ ਨੇ ਗੱਲ ਕਹੀ, ਕਹਿਣ ਲੱਗੇ ਭਾਵੇਂ ਸਾਡਾ ਖਾਨਦਾਨ ਨਹੀਂ ਪਰ ਗੁਰੂ ਜੀ ਨੇ ਆਪਣੇ ਕੋਲ ਖਲੋ ਕੇ ਕਿਹਾ ਸੀ ਕਿ ਮੇਰੇ ਸਾਹਮਣੇ ਨਮਸਕਾਰ ਕਰੋ, ਤੇ ਉੱਥੇ ਸਾਹਿਬ ਦੇ ਸ਼ਬਦ ਵਰਤਿਆ ਸੀ, ਸਤਿਗੁਰ ਪੁਰਖ ਜੀ ਬੋਲਿਆ, ਗੁਰਸਿੱਖਾਂ ਮਨ ਲਈ ਰਜ਼ਾਏ ਜੀਓ, ਮੋਹਰੀ ਪੁੱਤ ਸਾਨੂੰ ਹੋਇਆ ਰਾਮਦਾਸ ਹੈ ਪੈਰੀ ਪਾਏ ਜੀ। ਬਾਬਾ ਮੋਹਰੀ ਜੀ ਚਰਨਾਂ ਵਿੱਚ ਝੁਕੇ ਨੇ, ਉਹਨਾਂ ਨੂੰ ਸਨਮੁਖ ਦੀ ਪਦਵੀ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ। ਅੱਗੇ ਚੱਲੀਏ, ਗੁਰੂ ਰਾਮਦਾਸ ਜੀ ਦੇ ਘਰ ਅੰਦਰ ਤਿੰਨ ਪੁੱਤਰ ਹੋਏ ਨੇ ਮਾਲਕ ਦੀ ਕਿਰਪਾ ਨਾਲ, ਵੱਡੇ ਬਾਬਾ ਪ੍ਰਿੰਸੀਆ ਜੀ, ਛੋਟੇ ਬਾਬਾ ਮਹਾਂਦੇਵ ਜੀ ਤੇ ਸਭ ਤੋਂ ਛੋਟੇ ਨੇ ਧੰਨ ਗੁਰੂ ਅਰਜੁਨ ਦੇਵ ਜੀ। ਗੁਰਮੁਖੋ, ਗੁਰੂ ਅਰਜੁਨ ਦੇਵ ਜੀ ਨੂੰ ਗੁਰਤਾ ਗੱਦੀ ਮਿਲੀ ਏ, ਪਰ ਪ੍ਰਿੰਸੀਏ ਨੇ ਰੱਜ ਕੇ ਵਿਰੋਧ ਕੀਤਾ। ਬਾਬਾ ਮਹਾਂਦੇਵ ਉਹ ਵੀ ਮਸਤਾਨੇ ਰਹੇ, ਗੁਰੂ ਪਿਤਾ ਦੀ ਆਗਿਆ ਨੂੰ ਉਹਨਾਂ ਮੰਨਿਆ ਨਾ, ਪਰ ਜਦੋਂ ਧੰਨ ਗੁਰੂ ਰਾਮਦਾਸ ਜੀ ਨੇ ਗੁਰਦਾ ਗੱਦੀ ਭਾਈ ਜੇਠੇ ਨੂੰ ਦਿੱਤੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਵਾਹਿਗੁਰੂ ਜਦੋਂ ਗੁਰਦਾ ਗੱਦੀ ਗੁਰੂ ਅਰਜੁਨ ਦੇਵ ਨੂੰ ਦਿੱਤੀ, ਇੱਕ ਪੁੱਤਰ ਨੂੰ ਸਨਮੁਖ ਦੀ ਪਦਵੀ ਵੀ ਮਿਲਦੀ ਮੋਹਰੀ ਨੂੰ, ਤੇ ਇੱਕ ਗੁਰੂ ਕਾ ਪੁੱਤਰ ਹੋਵੇ ਜਿਹਦੇ ਲਈ ਸ਼ਬਦ ਵਰਤੇ ਸਨ, ਕਾਹੇ ਪੂਤ ਝਗੜਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਉਹ ਤਿੰਨ ਸਿਉ ਝਗੜਤ ਪਾਪ। ਉਸ ਪੁੱਤਰ ਨੇ ਵਿਰੋਧ ਕੀਤਾ ਤੇ ਗੁਰੂ ਨੇ ਅਰਦਾਸ ਵਿੱਚ ਤਾਂ ਕੀ ਸ਼ਾਮਿਲ ਕਰਨਾ ਸੀ, ਸਦਾ ਲਈ ਗੁਰੂ ਪੰਥ ਵਿੱਚੋਂ ਇੱਕ ਆਵਾਜ਼ ਆਈ ਕਿ ਮੀਣਿਆਂ ਨਾਲ ਸਿੱਖ ਕਦੀ ਰੋਟੀ ਬੇਟੀ ਦੀ ਸਾਂਝ ਨਾ ਕਰੇ। ਹੈ ਰੋਹੀ ਗੁਰੂ ਕੇ ਪੁੱਤਰ, ਪਰ ਉਹਨਾਂ ਲਈ ਸ਼ਬਦ ਵਰਤੇ, ਇੱਥੇ ਸਿਧਾਂਤ ਕਰਕੇ ਅਦਮ ਮਿਲਦਾ, ਨਾ ਕਿ ਕੇਵਲ ਖੂਨ ਕਰਕੇ। ਮੀਣਿਆਂ ਲਈ ਸ਼ਬਦ ਵਰਤੇ, ਰੋਟੀ ਬੇਟੀ ਦੀ ਸਾਂਝ ਨਹੀਂ। ਸਮਾਂ ਲੰਘੇ, ਧੰਨ ਗੁਰੂ ਅਰਜੁਨ ਦੇਵ ਜੀ ਦੇ ਇੱਕ ਸਾਹਿਬਜ਼ਾਦਾ ਜਿਨ੍ਹਾਂ ਨੂੰ ਗੁਰਦਾ ਗੱਦੀ ਮਿਲੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਨੇ ਉਦਣ ਅਰਜ਼ ਕੀਤੀ ਸੀ, ਬਾਬਾ ਗੁਰਦਿੱਤਾ, ਬਾਬਾ ਅਟਲ, ਬਾਬਾ ਸੂਰਜਮਲ, ਬਾਬਾ ਅਣੀ ਰਾਏ, ਗੁਰੂ ਤੇਗ ਬਹਾਦਰ ਤੇ ਇੱਕ ਧੀ ਬੀਬੀ ਵੀਰੋ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਗੁਰਦਾ ਗੱਦੀ ਆਪਣੇ ਪੁੱਤਰ ਨੂੰ ਨਹੀਂ ਆਪਣੇ ਪੋਤਰੇ ਨੂੰ ਦਿੱਤੀ। ਬਾਬਾ ਗੁਰਦਿੱਤੇ ਦੇ ਦੋ ਪੁੱਤਰ ਨੇ, ਬਾਬਾ ਧੀਰਮਲ ਤੇ ਧੰਨ ਗੁਰੂ ਹਰਿਰਾਇ ਸਾਹਿਬ ਜੀ। ਗੁਰੂ ਸਾਹਿਬ ਨੇ ਗੁਰਦਾ ਗੱਦੀ ਪੋਤੇ ਨੂੰ ਦਿੱਤੀ, ਗੁਰੂ ਹਰਿਰਾਇ ਸਾਹਿਬ ਦੇ ਅੱਗੇ ਦੋ ਪੁੱਤਰ ਹੋਏ। ਤੇ ਚੇਤੇ ਰੱਖਿਓ, ਜਿੱਥੇ ਮੀਣਿਆਂ ਨੂੰ ਛੇਕਿਆ ਗਿਆ ਉੱਥੇ ਗੁਰੂ ਘਰੋਂ ਇੱਕ ਆਵਾਜ਼ ਆਈ ਕਿ ਧੀਰਮਲ ਗੁਰੂ ਘਰ ਦਾ ਵਿਰੋਧੀ ਏ, ਜਿਹਨੇ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਆਪਣਾ ਲਾ ਲਿਆ ਸੀ ਪੜਨ, ਜਿਹਨੇ ਗੁਰੂ ਤੇਗ ਬਹਾਦਰ ਜੀ ਤੇ ਗੋਲੀ ਚਲਾਈ, ਜਿਹਨਾਂ ਧੀਰ ਮਲੀਆਂ ਨੇ ਔਰੰਗਜ਼ੇਬ ਦਾ ਸਾਥ ਦਿੱਤਾ। ਇੱਕ ਗੱਲ ਹੋਰ, ਅਸੀਂ ਇੱਕ ਗੱਲ ਕਹਿੰਦੇ ਹੁੰਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਧੀਰ ਮਲ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈਣ ਲਈ ਸਿੱਖਾਂ ਨੂੰ ਭੇਜਿਆ। ਪਿਆਰਿਓ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸੰਨ 1675 ਨੂੰ ਹੋਈ ਏ, ਤੇ ਧੀਰਮਲ ਦੀ ਮੌਤ ਜਿਹੜੀ ਏ 1678 ਨੂੰ ਹੋ ਗਈ ਸੀ, 3 ਸਾਲ ਬਾਅਦ, ਤੇ ਸਰਕਾਰ ਵੱਲੋਂ ਹੀ ਇਹਨੂੰ ਮਾਰਿਆ ਗਿਆ ਸੀ। ਸਾਹਿਬ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਗੱਦੀ ਦਿੱਤੀ ਪੋਤੇ ਨੂੰ, ਗੁਰੂ ਹਰਿਰਾਇ ਸਾਹਿਬ ਦੇ ਦੋ ਪੁੱਤਰ ਰਾਮ ਰਾਏ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਧੀਰਮਲ ਨੂੰ ਵੀ ਗੁਰੂ ਘਰੋਂ ਗਿਆ ਇਹਨੂੰ ਛੇਕਿਆ, ਤੇ ਅੱਜ ਵੀ ਸ਼ਬਦ ਵਰਤਨੇ ਆ, ਧੀਰ ਮਲੀਆਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ। ਉਸ ਤੋਂ ਅੱਗੇ ਰਾਮ ਰਾਏ, ਰਾਮ ਰਾਏ ਨੇ ਗੁਰੂ ਕੇ ਸ਼ਬਦ ਕੇਵਲ ਲਫ਼ਜ਼ੀ ਵਰਤ ਬਦਲੇ ਤੇ ਉਹਨੂੰ ਵੀ ਛੇਕਿਆ ਗਿਆ, ਰਾਮ ਰਾਈਆਂ ਨਾਲ ਸਾਂਝ ਨਹੀਂ। ਤਿੰਨ ਗੁਰੂ ਕੇ ਪੁੱਤਰ ਨੇ ਜਿਨ੍ਹਾਂ ਨੇ ਗੁਰੂ ਘਰ ਵਿੱਚ ਵਿਰੋਧਤਾ ਕੀਤੀ, ਤੇ ਉਹਨਾਂ ਨੂੰ ਅੱਜ ਤੀਕਰਾਂ ਵੀ ਕਿਹਾ ਜਾਂਦਾ ਹੈ ਕਿ ਜਿੰਨੀ ਦੇਰ ਤੱਕ ਅੰਮ੍ਰਿਤ ਛਕ ਕੇ ਗੁਰੂ ਕੇ ਹੁਕਮ ਵਿੱਚ ਨਹੀਂ ਆਉਂਦਾ, ਉਨੀ ਦੇਰ ਤੱਕ ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ। ਗੁਰੂ ਹਰਿਰਾਇ ਸਾਹਿਬ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ ਤੋਂ ਬਾਅਦ ਬਾਬਾ ਗੁਰੂ ਤੇਗ ਬਹਾਦਰ ਜੀ ਗੁਰੂ ਬਣੇ, ਉਹਨਾਂ ਦੇ ਇੱਕ ਸਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਨੂੰ ਗੁਰਤਾ ਗੱਦੀ ਦਿੱਤੀ ਗਈ। ਹੁਣ ਜਿਨ੍ਹਾਂ ਚੌਂ ਸਾਹਿਬਜ਼ਾਦਿਆਂ ਦਾ ਜ਼ਿਕਰ ਕੀਤਾ ਜਾਂਦਾ ਉਹਨਾਂ ਦੇ ਇਤਿਹਾਸ ਵਿੱਚੋਂ ਅਰਜ਼ ਕਰਨੀ ਚਾਹਨਾ, ਉਹਨਾਂ ਚਾਰਾਂ ਨੇ ਕਿੰਨੀ ਕੁ ਮਹਾਨ ਕੁਰਬਾਨੀ ਕੀਤੀ। ਤੇ ਅਰਦਾਸੀਆ ਸਿੱਖ ਅਰਦਾਸ ਕਰਦਿਆਂ ਕਹਿੰਦਾ, ਸਿੱਖਾ ਕੱਲ ਪੰਜ ਪਿਆਰੇ ਤੇਰੇ ਨਾਲ ਨੇ, ਤੇ ਅੱਜ ਗੁਰੂ ਕੇ ਚਾਰ ਲਾਲਾਂ ਨੂੰ ਚੇਤੇ ਕਰੀ, ਜਿਹੜੇ ਸਿਦਕ ਨਾਲ ਦ੍ਰਿੜਤਾ ਨਾਲ ਸਿਰ ਧਰ ਦੀ ਬਾਜੀ ਲਾ ਗਏ ਪਰ ਝੁਕੇ ਨਹੀਂ। ਜਦੋਂ ਚਾਰ ਬਾਬਿਆਂ ਨੂੰ ਚੇਤੇ ਕਰੇਗਾ ਅਰਦਾਸ ਕਰਨ ਵਾਲਿਆ, ਉਹਨਾਂ ਦੀ ਦ੍ਰਿੜਤਾ ਗੁਰੂ ਕਿਰਪਾ ਨਾਲ ਤੇਰੇ ਅੰਦਰ ਵੀ ਆਵੇ।
ਸਭ ਤੋਂ ਵੱਡੇ ਨੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਸਪੁੱਤਰ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦਾ ਜਨਮ ਪਾਉਂਟਾ ਸਾਹਿਬ ਦੀ ਧਰਤੀ ਦੇ ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਹੋਏ। ਇਹਨਾਂ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖ ਵਿੱਚੋਂ। ਇੱਥੇ ਇੱਕ ਖਿੰਨ ਮੈਂ ਰੁਕਣਾ ਚਾਹੁੰਦਾ। ਸਾਡੇ ਸੱਜਣ ਅੱਜ ਇਹ ਬੜਾ ਸਵਾਲ ਇਹ ਉੱਠਦਾ ਕਿ ਗੁਰੂ ਸਾਹਿਬ ਦੀਆਂ ਸ਼ਾਦੀਆਂ ਕਿੰਨੀਆਂ? ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜੇ ਤੁਸੀਂ ਆਪਾਂ ਇਹ ਗੱਲ ਵੱਖਰੀ ਵੀ ਜਵਾਬ ਨਾ ਦੇ ਸਕੀਏ, ਧੱਕੇ ਨਾਲ ਖਿੱਚ ਕੇ ਇਤਿਹਾਸ ਨੂੰ ਤਰੋੜ ਮਰੋੜ ਦਈਏ, ਗੁਰੂ ਸਾਹਿਬ ਦੇ ਮਾਤਾ ਸੁੰਦਰੀ ਜੀ ਮਹਿਲ ਨਹੀਂ, ਮਾਤਾ ਜੀਤੋ ਜੀ ਮਹਿਲ ਨਹੀਂ, ਤੇ ਤੀਸਰੇ ਮਾਤਾ ਸਾਹਿਬ ਕੌਰ ਜੀ ਨੇ, ਜਿਨ੍ਹਾਂ ਦੀ ਝੋਲੀ ਵਿੱਚ ਇਹਨਾਂ ਖਾਲਸੇ ਪੰਥ ਨੂੰ ਪਾਇਆ ਗਿਆ ਸੀ। ਜੇ ਕਿਸੇ ਨੂੰ ਸ਼ੱਕ ਹੋਵੇ, ਹੁਣ ਸਮੇਂ ਦੇ ਲਿਹਾਜ਼ ਨਾਲ ਨਹੀਂ, ਤਿੰਨਾਂ ਮਾਤਾਵਾਂ ਦੇ ਜਨਮ ਅਸਥਾਨ ਵੱਖਰੇ ਨੇ, ਤਿੰਨਾਂ ਮਾਤਾਵਾਂ ਦੇ ਚਲਾਣੇ ਵਾਲੇ ਸਥਾਨ ਵੱਖਰੇ ਨੇ। ਕਿਵੇਂ ਅਸੀਂ ਝੂਠ ਬੋਲ ਸਕਦੇ ਹਾਂ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਤਾ ਜੀਤੋ ਜੀ ਦਾ ਦਿਉਰਾ ਨਹੀਂ? ਕੀ ਆਪਾਂ ਦਿੱਲੀ ਦੀ ਧਰਤੀ ਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਦੇ ਅਸਥਾਨ ਤੋਂ ਮੁਕਰ ਸਕਦੇ ਹਾਂ? ਇੱਕ ਸਵਾਲ ਅਸੀਂ ਸਾਡੇ ਲੋਕ ਕਰਦੇ ਨੇ, ਗੁਰੂ ਨੇ ਤਿੰਨ ਸ਼ਾਦੀਆਂ ਕਰਾਈਆਂ, ਸਾਨੂੰ ਮਰਜਿਆ ਕਿਉਂ? ਮੈਂ ਕਈ ਵਾਰੀ ਬੇਨਤੀ ਕਰਨਾ ਹੁੰਦਾ, ਉੱਥੇ ਏਕਾ ਨਾਰੀ ਜਤੀ ਹੋਏ ਦੀ ਗੱਲ ਕਹੀਓ, ਗੁਰੂ ਦੀ ਬਰਾਬਰੀ ਕਰਨ ਵਾਲਿਆ, ਉਹਨੇ ਤਾਂ 9 ਸਾਲ ਦੀ ਉਮਰ ਵਿੱਚ ਬਾਪੂ ਦਾ ਸੀਸ ਝੋਲੀ ਵਿੱਚ ਪਾ ਲਿਆ ਸੀ, ਤੇਰੇ ਕੋਲ ਯੁਰਤ ਹੈ? ਉਹਨੇ ਤਾਂ 4 ਪੁੱਤਰ ਦੇ ਦਿੱਤੇ ਸਨ ਤੇ ਮਾਛੀ ਵਾਲੇ ਦੇ ਜੰਗਲਾਂ ਵਿੱਚ ਮਿੱਤਰ ਪਿਆਰੇ ਦੇ ਗੀਤ ਗਾਏ, ਕੀ ਤੂੰ ਆਪਣੇ ਪੁੱਤਰ ਨੂੰ ਕੁਰਬਾਨੀ ਦੇ ਸਕਦਾ? ਉਹਨੇ ਤਾਂ ਆਪਣੀ ਬੁੱਢੜੀ ਮਾਤਾ ਠੰਡੇ ਬੁਰਜ ਤੇ ਕੁਰਬਾਨ ਕੀਤੀ ਕਿ ਤੇਰੇ ਕੋਲ ਇੰਨੀ ਹਿੰਮਤ ਹੈ? ਚੇਤੇ ਰੱਖ, ਉਹ ਗੁਰੂ ਗੋਬਿੰਦ ਸਿੰਘ ਸਿੱਖ ਇਤਿਹਾਸ ਵਿੱਚ ਪਹਿਲੀ ਮਾਂ ਗੁਜਰੀ ਹੈ ਜਿਹਨੂੰ ਕੈਦ ਕੀਤਾ ਗਿਆ ਸੀ। ਉੱਥੋਂ ਇੱਕ ਕਤਾਰ ਚੱਲ ਪਈ ਤੇ ਉਸਦੇ ਅੱਗੇ ਬਾਰਸ ਬੀਬੀਆਂ ਦਾ ਨਾਂ ਜਿਸ ਅਰਦਾਸ ਵਿੱਚ ਲੈਨੇ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੇ ਮਹਿਲ ਮਾਤਾ ਸੁੰਦਰੀ ਜੀ ਦੀ ਕੁੱਖ ਵਿੱਚੋਂ। ਜੇ ਪੜ੍ਹਨਾ ਹੋਵੇ ਭਾਈ ਕਾਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਪੜ੍ਹਿਓ, ਪ੍ਰੋਫੈਸਰ ਪਿਆਰਾ ਸਿੰਘ ਪਦਮ ਨੂੰ ਪੜ੍ਹਿਓ, ਭਾਈ ਸਾਹਿਬ ਭਾਈ ਸੰਤੋਖ ਸਿੰਘ ਦੇ ਬਚਨ ਪੜ੍ਹਿਓ। ਉਹਨਾਂ ਨੇ ਬਕਾਇਦਾ ਸੰਨ ਵੀ ਦਿੱਤੇ ਨੇ, ਵਿਆਹ ਦਾ ਸਾਇਮ ਵੀ ਦਿੱਤਾ, ਅਸਥਾਨਾਂ ਦਾ ਜ਼ਿਕਰ ਕੀਤਾ, ਮਾਤਾ ਸੁੰਦਰੀ ਜੀ ਦੀ ਕੁੱਖ ਵਿੱਚੋਂ ਬਾਬਾ ਅਜੀਤ ਸਿੰਘ ਜੀ, ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਤਾ ਜੀਤੋ ਜੀ ਦੀ ਕੁੱਖ ਵਿੱਚੋਂ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਸਭ ਤੋਂ ਛੋਟੇ ਮੇਰੇ ਗੁਰੂ ਕੇ ਲਾਲ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਸੰਬੰਧੀ, ਬਾਬਾ ਅਜੀਤ ਸਿੰਘ ਨੇ ਪਹਿਲਾਂ 20 ਜੰਗਾਂ ਲੜੀਆਂ ਨੇ ਸ਼ਹਾਦਤ ਤੋਂ, ਬਾਬਾ ਜੁਝਾਰ ਸਿੰਘ ਸੰਬੰਧੀ ਕਿਹਾ ਜਾਂਦਾ ਕਿ ਇਹਨਾਂ ਦੀ ਇੰਨੀ ਕੁ ਯਾਦਾਸ਼ਤ ਸੀ ਕਿ ਛੋਟੀ ਜੀ ਉਮਰ ਵਿੱਚ ਹੀ ਬਾਬਾ ਜੁਝਾਰ ਸਿੰਘ ਨੇ ਕਿੰਨੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਜ਼ਬਾਨੀ ਕੰਠ ਕਰ ਲਈਆਂ ਸਨ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ 4 ਪੁੱਤਰ ਜਿੱਦਣ ਅੰਮ੍ਰਿਤ ਦੀ ਦਾਤ ਸਿੱਖਾਂ ਨੂੰ ਦਿੱਤੀ ਗਈ, ਉਦਣ 4 ਪੁੱਤਰਾਂ ਨੂੰ ਗੁਰੂ ਕਲਗੀ ਵਾਲੇ ਦੀ ਨਜ਼ਰ ਵਿੱਚ ਅੰਮ੍ਰਿਤ ਦੀ ਦਾਤ ਦਿੱਤੀ ਗਈ ਸੀ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੇ ਇਹਨਾਂ 4 ਦੀਆਂ ਕੁਰਬਾਨੀਆਂ ਨੂੰ ਕਦੇ ਤੱਕੋ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਾਹਿਬ ਜਿੱਦਣ ਤੁਰੇ ਨੇ, ਮਾਤਾ ਜੀਤਾ ਜੀਤੋ ਜੀ ਘੇਰਾ ਪੈਣ ਤੋਂ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਿਆਨਾ ਕਰ ਗਏ ਸਨ। ਮਾਤਾ ਗੁਜਰੀ ਨੇ ਜਿਸ ਵੇਲੇ ਬਾਬਾ ਫਤਿਹ ਸਿੰਘ ਨੂੰ ਮਾਤਾ ਜੀਤੋ ਮਾਂ ਦਾ ਵਿਛੋੜਾ ਪਿਆ, ਉਦੋਂ ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਜੀ ਦੀ ਉਮਰ 2 ਸਾਲ ਦੇ ਕਰੀਬ ਸੀ। ਹੁਣ ਇੱਕ ਗੱਲ ਚੇਤੇ ਰੱਖਿਓ, ਇਹ ਉਹ ਬੁੱਢੜੀਆਂ ਮਾਵਾਂ ਕੇਵਲ ਜਾਣ ਸਕਦੀਆਂ ਨੇ ਜਿਹਦੀ ਨੂੰ 2 ਸਾਲ ਦੇ ਪੁੱਤਰ ਨੂੰ ਛੱਡ ਕੇ ਚਲੀ ਜਾਏ, ਉਹ ਦਾਦੀ ਮਾਂ ਕਿਵੇਂ ਆਪਣੇ 2 ਸਾਲ ਦੇ ਉਸ ਬੱਚੇ ਨੂੰ ਲੋਰੀਆਂ ਦੇ ਕੇ ਪਾਲਿਆ ਹੋਵੇਗਾ? ਉੱਥੇ ਸੋਹਣ ਸਿੰਘ ਸੀਤਲ ਜੀ ਹੋਰਾਂ ਨੇ ਬੜੇ ਭਾਵਪੂਰਨ ਸ਼ਬਦ ਕਹੇ ਨੇ, ਕਹਿੰਦੇ 2 ਸਾਲ ਦਾ ਬੱਚਾ ਕਈ ਵਾਰੀ ਰਾਤ ਪੁੱਛਦਾ ਸੀ ਮਾਂ ਕਿੱਥੇ ਨੇ, ਕਹਿੰਦੇ ਨੇ ਅੱਗੋਂ ਉੱਤਰ ਮਿਲਦਾ ਸੀ ਮਾਂ ਸੱਚਖੰਡ ਚਲੀ ਗਈ, ਤੇ ਕਹਿੰਦੇ ਨੇ ਤੋਤਲੀ ਜ਼ਬਾਨ ਵਿੱਚ ਕਹਿੰਦੇ ਸਨ ਮੈਨੂੰ ਉਹਦੇ ਕੋਲ ਲੈ ਕੇ ਨਹੀਂ ਜਾਓਗੇ, ਜਿੱਥੇ ਮਾਂ ਗਈ ਮੈਨੂੰ ਵੀ ਉੱਥੇ ਪਹੁੰਚਾ ਦੇਵੋ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਅਨੰਦਪੁਰ ਇੱਕ ਬੜੀ ਸੋਹਣੀ ਖੇਡ ਵਾਪਰੀ। ਭਾਈ ਕਾਨ ਸਿੰਘ ਨਾਭਾ ਲਿਖਦੇ ਨੇ, ਨਿਹੰਗ ਸਿੰਘਾਂ ਨੂੰ ਲਾਡਲੀ ਫੌਜ ਆਪਾਂ ਕਹਿੰਦੇ, ਤੇ ਅਰਜ਼ ਕੀਤੀ ਸੀ ਉਹਨਾਂ ਬਾਬਿਆਂ ਦੇ ਇਤਿਹਾਸ ਨਾਲ ਸੰਬੰਧਿਤ। ਇੱਕ ਦਿਨ ਸਾਹਿਬ ਗੁਰੂ ਗੋਬਿੰਦ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਉਮਰ ਉਸ ਦਿਨ 3 ਸਾਲ ਦੀ ਹੋ ਚੁੱਕੀ ਸੀ, 3.5 ਸਾਲ ਦੀ। ਤਿੰਨੇ ਸਾਹਿਬਜ਼ਾਦੇ ਬਾਹਰ ਖੇਡਦੇ ਪਏ ਨੇ ਆਨੰਦਗੜ੍ਹ ਦੇ ਕਿਲ੍ਹੇ ਤੋਂ, ਤੇ ਬਾਬਾ ਫਤਿਹ ਸਿੰਘ ਜੀ ਆਏ।
ਤੇ ਇੱਕੋ ਦਮ ਆ ਕੇ ਵਿੱਚ ਵਿਗੜ ਪਾ ਕੇ ਖੇਡਣ ਲੱਗੇ। ਬਾਬਾ ਅਜੀਤ ਸਿੰਘ ਨੇ ਪੁੱਛਣ ਚੁੱਕਿਆ ਤੇ ਅੰਦਰ ਦਹਿਲੀਜ ਦੇ ਰੱਖ ਕੇ ਕਹਿੰਦੇ ਨੇ ਕਿ ਅਜੇ ਤੂੰ ਛੋਟਾ ਹੈ, ਤੇਰੀ ਉਮਰ ਨੀ ਸਾਡੇ ਨਾਲ ਖੇਡਣ ਦੀ, ਦੇਖ ਤਾਂ ਸਹੀ ਤੂੰ। ਤੇ ਕਹਿੰਦੇ ਬਾਬਾ ਫਤਿਹ ਸਿੰਘ ਕੁਛ ਨੀ ਬੋਲੇ, ਇੱਕੋ ਦਮ ਅੰਦਰ ਚਲੇ ਗਏ। ਪਹਿਲਾਂ ਇੱਕ ਦਮਾਲਾ ਸਜਾਇਆ, ਫਿਰ ਦੂਜਾ ਸਜਾਇਆ, ਫਿਰ ਤੀਜੀ ਉੱਤੇ ਵੱਡੀ ਦਸਤਾਰ ਸਜਾਈ। ਤੇ ਭਾਈ ਕਰਮ ਸਿੰਘ ਨਾਭਾ ਜੀ ਕਹਿੰਦੇ ਨੇ ਲੈ ਕੇ ਸ਼ਸਤਰ ਕਿ ਕਿਲੇ ਤੋਂ ਬਾਹਰ ਆ ਕੇ ਕਹਿੰਦੇ ਨੇ ਵੀਰਨਾ ਹੁਣ ਦੇਖ ਮੈਂ ਤੇਰੇ ਤੋਂ ਵੱਡਾ ਲੱਗਣਾ, ਤੂੰ ਦੋ ਦਸਤਾਰੇ ਬੰਨੇ ਨੇ, ਮੈਂ ਤਿੰਨ ਸਜਾਏ ਹੋਏ, ਮੈਂ ਤੇਰੇ ਤੋਂ ਵੱਡਾ ਮੈਨੂੰ ਖਡਾਏਗਾ ਨਹੀਂ। ਭਾਈ ਕਾਨ ਸਿੰਘ ਕਹਿੰਦੇ ਨੇ ਮੇਰੇ ਕਲਗੀ ਵਾਲੇ ਐਨ ਉਸ ਵੇਲੇ ਕੋਲ ਆ ਗਏ ਤੇ ਚੁੱਕ ਕੇ ਆਪਣੇ ਲਾਲ ਨੂੰ ਸੀਨੇ ਨਾਲ ਲਾਇਆ, ਕਹਿਣ ਲੱਗੇ ਪੁੱਤਰ ਤੂੰ ਬੜਾ ਵੱਡਾ ਹੈ। ਦੂਜੇ ਦਿਨ ਦੀਵਾਨ ਸਜਾਇਆ ਤੇ ਬਕਾਇਦਾ ਪੰਜ ਸਿੱਖਾਂ ਨੂੰ ਨੀਲੇ ਬਾਣੇ ਪਹਿਨਾ ਕੇ ਮੇਰੇ ਕਲਗੀ ਵਾਲੇ ਨੇ ਬਾਬੇ ਫਤਿਹ ਸਿੰਘ ਦੀ ਤਾਬਿਆ ਕੀਤੇ, ਕਹਿਣ ਲੱਗੇ ਮੇਰੇ ਲਾਡਲੇ ਪੁੱਤਰ ਦੀ ਲਾਡਲੀ ਫੌਜ ਹੋਵੇਗੀ। ਉਹਨਾਂ ਪੰਜਾਂ ਨੇ ਨਾਮ ਹੀ ਦਿੱਤੇ ਨੇ ਭਾਈ ਕੁਦੈ ਸਿੰਘ, ਭਾਈ ਤਹਿਲ ਸਿੰਘ ਆਦਿਕ, ਭਾਈ ਸੁਲੱਖਣ ਸਿੰਘ ਜੀ। ਉਹ ਪੰਜ ਸਿੱਖ ਪਹਿਲੇ ਦਿਨ ਬਾਬਾ ਫਤਿਹ ਸਿੰਘ ਜੀ ਦੀ ਤਾਬਿਆ ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਵਿੱਚ ਇਹ ਲਾਡਲੀ ਫੌਜ ਬੈਠੀ। ਅਨੰਦਪੁਰ ਦੇ ਕਿਲੇ ਨੂੰ ਘੇਰਾ ਪਿਆ, ਭਾਵਾਂ ਇਹਦਾ ਜ਼ਿਕਰ ਇੱਥੇ ਬੜੀ ਵਾਰੀ ਕਰ ਚੁੱਕੇ ਹਨ, ਪਰ ਅੱਜ ਇਸ ਅਰਦਾਸ ਦੀ ਵਿਆਖਿਆ ਵਿੱਚ ਅਤ ਜ਼ਰੂਰੀ ਹੈ ਕਿ ਹੁਕਮਤ ਸਾਹਿਬ ਨੇ ਦੋ ਪੁੱਤਰ ਬਾਬਾ ਜੁਝਾਰ ਸਿੰਘ ਤੇ ਬਾਬਾ ਅਜੀਤ ਸਿੰਘ ਜੀ, ਉਹ ਆਪਣੇ ਆਪ ਘੋੜਿਆਂ ਤੇ ਸਵਾਰ ਸਨ, ਪਰ ਕਹਿੰਦੇ ਨੇ ਦੋਨੋਂ ਛੋਟੇ ਸਾਹਿਬਜ਼ਾਦੇ, ਇਹਨਾਂ ਨੂੰ ਮਾਤਾ ਗੁਜਰੀ ਜੀ ਨੇ ਆਪਣੇ ਘੋੜੇ ਦੇ ਅੱਗੇ ਬਿਠਾਇਆ ਸੀ। ਅੱਗੇ ਅੱਗੇ ਤੁਰਦਾ ਹੋਇਆ ਇਹ ਦਲ ਸਰਸਾ ਨਦੀ ਦੇ ਕਿਨਾਰੇ ਆ ਕੇ ਇਹਨਾਂ ਗੁਰੂ ਕੇ ਪੁੱਤਰਾਂ ਦਾ ਵਿਛੋੜਾ ਪੈ ਗਿਆ। ਉਹ ਵਿਛੋੜਾ ਜਿਹੜਾ ਇਸ ਧਰਤੀ ਤੇ ਮਿਲਾਪ ਦਾ ਸਾਧਨ ਨਾ ਬਣਿਆ, ਮਿਲੇ ਜ਼ਰੂਰ ਪਰ ਦਾਦੇ ਗੁਰੂ ਤੇਗ ਬਹਾਦਰ ਜੀ ਦੀ ਗੋਦ ਵਿੱਚ ਜਾ ਕੇ। ਸਰਹੰਦ ਦੀ ਨਦੀ ਨੇ ਪਰਿਵਾਰ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਸੀ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਵਿਛੜ ਗਏ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੇ ਵੱਡੇ ਸਾਹਿਬਜ਼ਾਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਚਮਕੌਰ ਦੀ ਗੜੀ ਵਿੱਚ ਪਹੁੰਚ ਗਏ। ਇੱਥੇ ਗੁਰੂ ਕਲਗੀ ਵਾਲੇ ਦੇ ਪੁੱਤਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਉਹਨਾਂ ਸਾਹਿਬਜ਼ਾਦਿਆਂ ਨੂੰ ਕਿਉਂ ਚੇਤੇ ਕਰਨੇ ਆ? ਕਿਉਂ ਸਿਖਾ? ਤੈਨੂੰ ਪਛਾਣ ਦੀ ਖਾਤਰ ਗੁਰੂ ਨੇ ਆਪਣੇ ਲਾਲ ਆਪਣੀਆਂ ਅੱਖਾਂ ਦੇ ਸਾਹਮਣੇ ਮੈਦਾਨੇ ਜੰਗ ਵਿੱਚ ਉਤਾਰੇ ਸਨ। ਇੱਥੇ ਬੜੇ ਸੋਹਣੇ ਬਚਨ ਕਹੇ ਨੇ ਅੱਲਾ ਯਾਰ ਖਾਂ ਜੋਗੀ ਨੇ, ਕਹਿੰਦੇ ਨੇ ਉਸ ਰਾਤ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਨੇ ਪੁੱਤਰਾਂ ਦੇ ਕੋਲ ਗਏ ਤੇ ਦੋਨਾਂ ਪੁੱਤਰਾਂ ਦੇ ਨਜ਼ਰ ਗਡਾ ਕੇ ਇੱਕ ਸ਼ਬਦ ਕਿਹਾ ਤੇ ਜਿਹੜਾ ਸਿੱਖਾਂ ਮਾਣ ਕਰੀ ਕਿਉਂ ਸਾਹਿਬਜ਼ਾਦਿਆਂ ਨੂੰ ਚੇਤੇ ਕਰਨੇ? ਕਹਿਣ ਲੱਗੇ ਬੱਚੋਂ ਕੇ ਸਿਰ ਕੋ ਸਰ ਕੋ ਪਕੜ ਕਰ, ਕਹਾ ਸਰ ਕੋ ਪਕੜ ਕਰ, ਚੱਲ ਦੋਗੇ ਅਬ ਅੱਬਾ ਕੋ ਮੁਸੀਬਤ ਮੇਂ ਜਕੜ ਕਰ। ਕਹਿਣ ਲੱਗੇ ਸੋਏ ਹੋਵੇ ਬੱਚੋਂ ਕੇ ਸਰ ਕੋ ਕਹਾ ਪਕੜ ਕਰ, ਚੱਲ ਦੋਗੇ ਅਬ ਅੱਬਾ ਕੋ ਮੁਸੀਬਤ ਮੇਂ ਜਕੜ ਕਰ, ਕਿ ਜ਼ਿੰਦਗੀ ਲਿਖੀ ਹੋਈ ਕਿਸਮਤ ਨੇ ਉਜੜ ਕਰ, ਫਿਰ ਮਿਲਨੇ ਕਾ ਵਾਦਾ ਤੋ ਕੀਏ ਜੋ ਵਿਛੜ ਕਰ, ਬੇਟਾ ਥੇ ਚਾਰ ਹੋ ਅਬ ਦੋ ਹੀ, ਸਾਰ ਯੇ ਵੀ ਨਾ ਹੋਗੇ, ਹਮ ਸਦ ਸ਼ੁਕਰ ਕਰੇਂਗੇ ਅਗਰ ਕੱਲ ਯੇ ਵੀ ਨਾ ਹੋਗੇ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜਦੋਂ ਸਵੇਰੇ ਤੱਕ ਨੇ ਆ ਆਪਣੇ ਪੁੱਤਰਾਂ ਨੂੰ ਆਪਣੇ ਹੱਥੀ ਤਿਆਰ ਕਰਦੇ ਪਏ ਨੇ, ਤੇ ਇਹ ਨਹੀਂ ਕਿ ਆਵਾਜ਼ ਮਾਰ ਕੇ ਕਹਿ ਕੇ ਬੇਟਾ ਆਓ ਮੈਦਾਨੇ ਜੰਗ ਵੀ ਜੂਝਣਾ, ਆਪ ਖੁਦ ਆਪਣੇ ਆਪ ਨੂੰ ਪੇਸ਼ ਕੀਤਾ ਬਾਬਾ ਅਜੀਤ ਸਿੰਘ ਨੇ, ਤੇ ਸਾਹਿਬ ਆਪ ਤੋਰਦੇ ਪਏ ਨੇ। ਕਹਿੰਦੇ ਨੇ ਬੇਟਾ ਹਮਨੇ ਹੀ ਕਹਾ ਥਾ ਬਾਪ ਕੋ ਜਾ ਦੀਜੇ ਧਰਮ ਪਰ, ਕਹਿੰਦੇ ਨੇ ਮੈਂ ਕਿੰਨਾ ਭਾਗਾਂ ਵਾਲਾ ਵਾਂ, ਮੈਂ ਹੀ ਇਸੇ ਜ਼ਬਾਨ ਨਾਲ ਇੱਕ ਦਿਨ ਪਿਤਾ ਨੂੰ ਅਨੰਦਪੁਰ ਦੀ ਪਹਾੜੀ ਤੋਂ ਤੋਰਿਆ ਸੀ ਤੇ ਅੱਜ ਇਸੇ ਜ਼ਬਾਨ ਨਾਲ ਬੇਟਾ ਤੈਨੂੰ ਚਮਕੌਰ ਦੀ ਉੱਚੀ ਗੜੀ ਵਿੱਚੋਂ ਹਵੇਲੀ ਵਿੱਚੋਂ ਤੋਰ ਕੇ ਕਹਿੰਦਾ ਤੂੰ ਜਾ। ਹਮਨੇ ਹੀ ਕਹਾ ਥਾ ਬਾਪ ਕੋ ਜਾ ਦੀਜੇ ਧਰਮ ਪਰ, ਲੋਕ ਕਹਿਤੇ ਹੈ ਬੇਟਾ ਆਪ ਕੋ ਜਾ ਦੀਜੇ ਧਰਮ ਪਰ, ਕਦੀ ਤੱਕੋ ਗੁਰਮੁਖੋ। ਕਹਿਣਾ ਬਹੁਤ ਸੁੱਖ ਹੈ, ਬਾਬਾ ਅਜੀਤ ਸਿੰਘ ਉਤਰੇ ਨੇ ਤੇ ਕਲਗੀ ਵਾਲੇ ਸੱਚੇ ਪਾਤਸ਼ਾਹ ਦੇ ਕੋਲ ਪਿਆਰੇ ਭਾਈ ਦਇਆ ਸਿੰਘ ਖਲੋਤੇ, ਜਦੋਂ ਇਹ ਹੀ ਕਿਹਾ ਸੀ ਦਾਤਾ ਆਪਣਾ ਪੁੱਤਰ, ਤੇ ਸਾਹਿਬ ਨੇ ਕਿਹਾ ਪਿਆਰੇ ਦਇਆ ਸਿੰਘ ਜੀ ਆਓ ਹੁਣ ਗੱਲ ਨਾ ਕਰੋ, ਤੱਕੋ ਮੇਰਾ ਪੁੱਤਰ ਮੈਦਾਨੇ ਜੰਗ ਵੀ ਜਾ ਕੇ ਦੁਸ਼ਮਣ ਦੇ ਆਹੂ ਕਿਵੇਂ ਲਾਂਦਾ। ਬਾਬਾ ਅਜੀਤ ਸਿੰਘ
ਦੁਸ਼ਮਣ ਵਿੱਚ ਜੂਝੇ, ਉਹਦੇ ਨਾਲ ਦੋ ਦੋ ਹੱਥ ਕੀਤੇ, ਪਰ ਜਦੋਂ ਪਿਤਾ ਦੇ ਤੱਕਦਿਆਂ ਤੀਰ ਖਤਮ ਹੋਏ, ਤਲਵਾਰ ਨਾਲ ਤੁਰੇ ਤੇ ਨਾਗਣੀ ਸੀਨੇ ਵਿੱਚ ਵੱਜੀ ਤੇ ਮਨ ਨੂੰ ਅੰਦਰ ਦੀਆਂ ਨਾੜਾਂ ਖਿੱਚ ਕੇ ਬਾਹਰ ਲੈ ਆਉਂਦੀਆਂ, ਤੇ ਗੁਰੂ ਕਲਗੀ ਵਾਲੇ ਦੇ ਮੁੱਖ ਵਿੱਚੋਂ ਸ਼ਬਦ ਨਿਕਲੇ ਸਨ ਕਿ ਪਰਾਈ ਅਮਾਨ ਕਿਉਂ ਰੱਖੀਐ, ਦਿੱਤੀ ਹੁਣ ਸੁੱਖ ਹੋਏ। ਪਿਆਰਿਓ, ਅਜੇ ਵੱਡੇ ਨੇ ਸ਼ਹਾਦਤ ਦਾ ਜਾਣ ਕੀਤਾ ਤੇ ਬਾਬਾ ਜੁਝਾਰ ਸਿੰਘ ਨੇ ਕਿਹਾ ਸੀ ਪਿਤਾ ਜੀ ਕਿ ਬਾਈ ਸੇ ਵਿਛੜ ਕਰ ਹਮੇ ਜੀਣਾ ਨਹੀਂ ਆਤਾ, ਖਾਣਾ ਨਹੀਂ ਪੀਣਾ ਨਹੀਂ ਸੋਨਾ ਨਹੀਂ ਭਾਤਾ, ਤੇ ਸਾਹਿਬ ਨੇ ਉੱਤੇ ਸ਼ਬਦ ਵਰਤੇ ਸਨ, ਬੇਟਾ ਤੁਮੀ ਕੋ ਪੰਥ ਕੇ ਬੇੜੇ ਕੇ ਖਵਈਆ, ਖੇ ਸਿਖਾ ਤੇਰੇ ਬੇੜੇ ਨੂੰ, ਤੇਰੇ ਐਸ ਖਾਲਸਾ ਪੰਥ ਨੂੰ ਮੋਢਾ ਦੇ ਕੇ ਕਿਨਾਰੇ ਲਾਉਣ ਵਾਲੇ ਗੁਰੂ ਕੇ ਪੁੱਤਰ ਨੇ, ਤਾਂ ਤੂੰ ਇਹਨਾਂ ਨੂੰ ਅਰਦਾਸ ਵੀ ਚੇਤੇ ਕਰਨਾ। ਬੇਟਾ ਤੁਮੀ ਉਹ ਪੰਥ ਕੇ ਬੇੜੇ ਕੇ ਖਵਈਆ, ਸਰ ਵੇਦ ਕਰੋ ਤਾਂ ਕਿ ਧਰਮ ਕੀ ਚਲੇ ਨਈਆ, ਲੈ ਦੇ ਕੇ ਤੁਮਹੀ ਤੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਓਗਾ ਤਖਤੇ ਹੈ ਖਲਦ ਮੇ ਬਈਆ। ਪੁੱਤਰ ਹਰ ਇੱਕ ਬਾਪ ਨੂੰ ਆਪਣੇ ਬੱਚੇ ਤੇ ਨਾਜ਼ ਹੁੰਦਾ, ਹਰ ਕੋਈ ਬਾਪ ਚਾਹੁੰਦਾ ਮੇਰਾ ਪੁੱਤਰ ਇਹੋ ਜਿਹਾ ਕੰਮ ਕਰੇ, ਮੈਂ ਆਪਣੀਆਂ ਅੱਖਾਂ ਨਾਲ ਉਹਨੂੰ ਤੱਕਾਂ। ਕਹਿਣ ਲੱਗੇ ਮੈਂ ਸੁਪਨਾ ਲਿਆ, ਉਹਨੂੰ ਸਾਕਾਰ ਕਰ ਦੇਈ। ਪੁੱਛਿਆ ਦੱਸੋ ਪਿਤਾ ਜੀ, ਬੇਟਾ ਖਾਹਿਸ਼ ਹੈ ਕਿ ਤੁਮੇ ਤੇਜ ਚਲਾਤੇ ਹੋਵੇ ਦੇਖੇ, ਸਿਰਫ ਇੱਕੋ ਸੁਪਨਾ ਲਿਆ ਸੀ ਮੇਰਾ ਜੁਝਾਰ ਵੱਡਾ ਹੋਵੇ, ਮੈਦਾਨੇ ਜੱਗ ਵੀ ਜਿੱਦਣ ਜੂਝੇਗਾ ਮੈਂ ਆਪਣੀਆਂ ਅੱਖਾਂ ਨਾਲ ਤੈਨੂੰ ਤੇਜ ਚਲਾਉਂਦੇ ਤੱਕਾਂ। ਬੇਟਾ ਖਾਹਿਸ਼ ਹੈ ਕਿ ਤੁਮੇ ਤੇਜ ਚਲਾਤੇ ਹੋਵੇ ਦੇਖੇ, ਹਮ ਆਂਖ ਸੇ ਤੁਮੇ ਬਰਸ਼ੀ ਖਾਤੇ ਹੋਵੇ ਦੇਖੇ, ਮੈਂ ਆਪਣੀਆਂ ਅੱਖਾਂ ਨਾਲ ਤੇਰੇ ਸੀਨੇ ਵਿੱਚ ਬਰਸ਼ੀ ਪਰੋਤੀ ਜਾਂਦੀ ਤੱਕਾਂ। ਤੇ ਬਾਬਾ ਜੁਝਾਰ ਸਿੰਘ ਨਮਸਕਾਰ ਕਰਕੇ ਤੁਰੇ, ਉੱਧਰ ਸ਼ਾਮ ਦਾ ਸੂਰਜ ਪਿਆ ਢਲਦਾ ਸੀ ਤੇ ਇੱਧਰ ਕਲਗੀ ਵਾਲੇ ਦਾ ਪੁੱਤਰ ਬਾਬਾ ਜੁਝਾਰ ਸਿੰਘ ਦੁਸ਼ਮਣ ਨੂੰ ਚੀਰ ਕੇ ਨਿਕਲਦਾ ਪਿਆ ਸੀ। ਅਖੀਰ ਤੇ ਜਦੋਂ ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਣ ਪੀ ਗਏ ਨੇ ਤੇ ਕਲਗੀ ਵਾਲੇ ਦੇ ਮੁੱਖ ਵਿੱਚੋਂ ਨਿਕਲਿਆ ਸੀ ਕਿ ਜਿਸ ਕੀ ਬਸ ਤਿਸ ਆਗਿਆ ਰੱਖ ਹੈ, ਪ੍ਰਭ ਕੀ ਆਗਿਆ ਮਨ ਹੈ ਮੱਥ ਹੈ। ਉੱਥੇ ਪੰਥ ਦੇ ਮਹਾਨ ਢਾਡੀ ਬਾਪੂ ਸੋਹਣ ਸਿੰਘ ਜੀ ਸ਼ੀਤਲ, ਉਹਨਾਂ ਨੇ ਫਿਰ ਇੱਕ ਗੱਲ ਕਹੀ, ਕਹਿੰਦੇ ਉੱਧਰ ਸੂਰਜ ਢਲਦਾ ਪਿਆ ਸੀ, ਕਹਿਣ ਲੱਗੇ ਇੱਧਰ ਕਲਗੀ ਵਾਲਾ ਖਾਲਸਾ ਪੰਥ ਦੇ ਸੂਰਜ ਨੂੰ ਸ਼ਿਖਰ ਤੇ ਲਿਜਾਂਦਾ ਪਿਆ ਸੀ। ਤੇ ਕਹਿੰਦੇ ਜਦੋਂ ਪੁੱਤਰ ਨੇ ਸ਼ਹਾਦਤ ਦਾ ਜਾਣ ਪੀਤਾ ਤੇ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ, ਜਿਹੜੇ ਕੁਝ ਸਿੱਖ ਰਹਿੰਦੇ ਸਨ, ਕੋਲ ਆ ਕੇ ਜਦੋਂ ਤੱਕਿਆ ਕਿ ਬਾਬਾ ਜੁਝਾਰ ਸਿੰਘ ਜ਼ਮੀਨ ਤੇ ਡਿੱਗੇ ਨੇ, ਤੇ ਉਸ ਵੇਲੇ ਪਿਆਰੇ ਮੁੱਖ ਵਿੱਚੋਂ ਨਿਕਲਿਆ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਚੁਟੇਰਾ, ਅੱਖਾਂ ਸਾਵੇਂ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ, ਹੱਥ ਬੰਨ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝਕੋ ਸੌਂਪ ਤੇ ਕਿਆ ਲਾਗੇ ਮੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ। ਤੇ ਸਿੱਖਾਂ ਵੱਲ ਤੱਕਿਆ, ਨੇਤਰ ਛਲਕੇ ਤੇ ਗੁਰੂ ਕੇ ਸਿੱਖਾ ਤੇਰੇ ਇਸ ਪੰਥ ਨੂੰ ਦੇਖ ਕੇ, ਖਾਲਸਾ ਪੰਥ ਨੂੰ ਤਾਕੇ, ਸਿੱਖਾਂ ਦੇ ਨੇਤਰ ਛਲਕੇ ਕਿ ਸਤਿਗੁਰੂ ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ, ਮਨ ਚੌਕ ਹਨੇਰਾ, ਇਹੀ ਕਾਰਨ ਕਿ ਅਰਦਾਸ ਵਿੱਚ ਗੁਰੂ ਪੰਥ ਦਾ ਨਾਂ ਪਹਿਲਾਂ ਹੈ ਤੇ ਪੁੱਤਰਾਂ ਦਾ ਨਾਂ ਬਾਅਦ ਵਿੱਚ ਲਿਆ ਜਾਂਦਾ। ਪੰਜ ਪਿਆਰੇ ਪਹਿਲਾਂ, ਚਾਰ ਸਾਹਿਬਜ਼ਾਦੇ ਬਾਅਦ ਵਿੱਚ, ਕਹਿਣ ਲੱਗੇ ਪੰਥ ਵਸੇ ਮੈਂ ਉਜੜਾ ਮਨ ਚੌਕ ਹਨੇਰਾ। ਤੇ ਬਾਪੂ ਸੋਹਣ ਸਿੰਘ ਕਹਿੰਦੇ ਨੇ ਵਾਹ ਵਾਹ ਗੋਬਿੰਦ ਸਿੰਘ ਵਾਹ, ਤੇਰਾ ਜੇਰਾ, ਤੇਰੇ ਵਰਗਾ ਜੇਰਾ ਕਿਸੇ ਕੋਲ ਨਹੀਂ। ਉਦਨ ਵੀ ਸੋਦਰ ਦਾ ਪਾਠ ਚਮਕੌਰ ਦੀ ਗੜੀ ਵਿੱਚ ਹੋਇਆ, ਪੁੱਤਰਾਂ ਦੀਆਂ ਲਾਸ਼ਾਂ ਬਾਹਰ ਸਨ। ਡਾਕਟਰ ਹਰੀ ਰਾਮ ਗੁਪਤਾ, ਉਹਨੇ ਦਾ ਹਿਸਟਰੀ ਔਫ ਸਿੱਖ ਗੁਰੂਜ਼, ਉਹਦੇ ਵਿੱਚ ਉਹਨੇ ਗੱਲ ਬੜੀ ਸੋਹਣੀ ਕਹੀ ਹੈ। ਕਹਿੰਦਾ ਦੁਨੀਆਂ ਦੇ ਲੋਕੋ, ਜਿਸ ਦਿਨ ਮਨੁੱਖ ਦਾ ਜਨਮ ਦਿਨ ਹੋਵੇ ਲੋਕ ਬੜੇ ਪ੍ਰਸੰਨ ਹੁੰਦੇ ਨੇ, ਤੇ ਅੱਜ ਵੀ ਜਿੱਦਣ ਗੁਰੂ ਗੋਬਿੰਦ ਸਿੰਘ ਦਾ ਪੁਰਬ ਆਉਂਦਾ ਤੇ ਸਿੱਖ ਉਦਨ ਫੁੱਲਿਆ ਨਹੀਂ ਸਮਾਉਂਦਾ, ਸਾਰੀ ਸਾਰੀ ਰਾਤ ਗੁਰੂ ਦੇ ਗੀਤ ਗਾਉਂਦਾ। ਕਹਿੰਦਾ ਤੈਨੂੰ ਪਤਾ ਹੈ ਕਿ ਜਿਸ ਦਿਨ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ, ਉਦਨ ਗੁਰੂ ਗੋਬਿੰਦ ਸਿੰਘ ਦਾ 39ਵਾਂ ਜਨਮ ਦਿਨ ਸੀ, ਉਦਨ ਗੁਰਪੁਰਬ ਸੀ, ਉਦਨ ਗੁਰੂ ਕਲਗੀ ਵਾਲੇ ਦਾ ਆਗਮਨ ਦਿਵਸ ਸੀ। ਪਿਤਾ ਦਾ ਜਨਮ ਦਿਨ ਹੋਵੇ,
ਤੇ ਪੁੱਤਰਾਂ ਦਾ ਮੌਤ ਦਾ ਦਿਨ ਹੋਵੇ, ਸ਼ਹਾਦਤ ਦਾ ਦਿਨ ਹੋਵੇ ਤੇ ਕਿਉਂ ਨੀ ਸਿੱਖਾਂ ਤੂੰ ਅਰਦਾਸ ਵੀ ਚੇਤੇ ਕਰੇਗਾ। ਸਾਹਿਬ ਨੇ ਉਧਰ ਵੀ ਸੋਦਰ ਦਾ ਪਾਠ ਕੀਤਾ। ਰਾਤ ਨੂੰ ਚਮਕੌਰ ਦੀ ਗੜੀ ਛੱਡੀ, ਇੱਕ ਖਿੰਡ ਸ਼ਹਿਦ ਤੇ ਅਰਜ਼ ਕੀਤੀ ਹੋਵੇ ਫਿਰ ਦੁਬਾਰਾ, ਕਿਉਂਕਿ ਕੈਸਟਾਂ ਆਪ ਬਣਾ ਰਹੇ ਹੋ। ਇੱਥੇ ਸਾਹਿਬ ਸੱਚੇ ਪਾਤਸ਼ਾਹ ਚਲੇ ਗਏ ਚਮਕੌਰ ਦੀ ਧਰਤੀ ਤੋਂ ਮਾਛੀ ਵਾਲੇ ਦੇ ਜੰਗਲ, ਵੱਖਰੇ ਵੱਖਰੇ ਸਿੱਖ ਤੁਰੇ। ਪਰ ਉੱਥੇ ਸਾਹਿਬ ਨੇ ਕਿਹਾ ਸੀ ਕਿ ਖਾਲਸਾ ਤੂੰ ਟੇਕ ਲੈਣੀ ਹੈ ਅਕਾਲ ਦੀ, ਟੇਕ ਲੈਣੀ ਹੈ ਸੰਗਤ ਦੀ, ਟੇਕ ਲੈਣੀ ਹੈ ਪਰਮੇਸ਼ਵਰ ਦੇ ਚਰਨਾਂ ਦੀ। ਸਾਹਿਬ ਗੁਰੂ ਗੋਬਿੰਦ ਸਿੰਘ ਤਾਂ ਚਲੇ ਗਏ। ਇਸ ਗੜੀ ਤੋਂ ਬਾਅਦ ਬੀਬੀ ਸ਼ਰਨ ਕੌਰ ਨੇ ਇਹਨਾਂ ਦੇਹਾਂ ਦਾ ਸੰਸਕਾਰ ਕੀਤਾ। ਉਸ ਬੀਬੀ ਨੂੰ ਜਿਉਂਦੇ ਜੀ ਇਸ ਬਲ ਦੀ ਕੋਈ ਚਿਖਾ ਦੇ ਵਿੱਚ ਸੱਟ ਕੇ ਸ਼ਹੀਦ ਕੀਤਾ ਗਿਆ। ਕੋਈ ਪੰਥ ਦਰਦੀ ਲੰਘਿਆ ਤੇ ਇਸ ਸਵਾਹ ਨੂੰ, ਇਸ ਰਾਤ ਨੂੰ ਕਤਲਗੜ੍ਹ ਜਿੱਥੇ ਅਸਥਾਨ ਹੈ ਇੱਥੇ ਦੱਬ ਕੇ ਮਿੱਟੀ ਪਾ ਕੇ ਚਲਾ ਗਿਆ। ਲੋਕਾਂ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਦਾ ਨਾਂ, ਪੁੱਤਰਾਂ ਦਾ ਨਾਮੋ ਨਿਸ਼ਾਨ ਮਿਟ ਜਾਣਾ। ਕਿਸੇ ਨੇ ਨਾਂ ਨਾ ਲਿਆ। ਸਮਾਂ ਆਇਆ, ਗੜੀ ਵਿੱਚ ਦੀਵਾ ਬਲਿਆ। ਇਸੇ ਵੇਲੇ ਪਿੰਡ ਦਾ ਚਮਕੌਰ ਸਾਹਿਬ ਦੇ ਨਾਲ ਇੱਥੋਂ ਦੇ ਭਾਈ ਦਰਬਾਰਾ ਸਿੰਘ, ਕੁਝ ਭਾਈ ਦਿਆਲ ਸਿੰਘ ਕਹਿੰਦੇ ਨੇ, ਬੜੇ ਅਮੀਰ ਸਨ, ਕਹਿੰਦੇ ਨੇ ਇਹਨਾਂ ਨੇ ਚਮਕੌਰ ਦਾ ਜ਼ਰਾ ਜ਼ਰਾ ਸ਼ਾਨ ਦਿੱਤਾ ਕਿ ਮੈਨੂੰ ਉਹ ਥਾਂ ਦੱਸੋ ਜਿੱਥੇ ਮੇਰੇ ਕਲਗੀ ਵਾਲੇ ਦੇ ਪੁੱਤਰਾਂ ਦਾ ਤੇ ਉਹਦੇ ਸਿੱਖਾਂ ਦਾ ਸੰਸਕਾਰ ਕੀਤਾ ਗਿਆ। ਅਖੀਰ ਤੇ ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ, ਕਰਮ ਸਿੰਘ ਅਸਟੋਰੀਅਨ ਹੋਰਾਂ ਨੇ ਬਹੁਮੁੱਲੇ ਇਤਿਹਾਸਕ ਲੇਖ ਜਿਹੜੇ ਨੇ ਉਹਦੇ ਵਿੱਚ ਜ਼ਿਕਰ ਆਉਂਦਾ ਹੈ ਵੱਖ ਵੱਖ ਵਿਦਵਾਨਾਂ ਦੇ ਨੇ। ਉਹਦੇ ਵਿੱਚ ਕਹਿੰਦੇ ਨੇ ਫਿਰ ਜਦੋਂ ਇਹ ਰਾਖ ਲੱਭੀ ਤੇ ਸਰਦਾਰ ਦਿਆਲ ਸਿੰਘ ਇਸ ਥਾਂ ਨੂੰ ਲੱਭ ਕੇ ਸਾਰਾ ਦਿਨ ਉਸ ਜਗ੍ਹਾ ਤੇ ਬੈਠ ਕੇ ਬੈਰਾਗ ਨਾਲ ਰੋਂਦੇ ਨੇ। ਸ਼ਾਮ ਦਾ ਵੇਲਾ ਹੋਇਆ, ਪਿੰਡ ਗਏ। ਸਵੇਰੇ ਪਿੰਡ ਦੇ ਲੋਕ ਇਕੱਠੇ ਕੀਤੇ, ਮਿਸਤਰੀ ਬੁਲਾਏ ਤੇ ਜਦੋਂ ਨੀਂਹ ਰੱਖਣ ਲੱਗੇ ਤੇ ਭਾਈ ਸਾਹਿਬ ਨੇ ਇੱਕ ਬੇਨਤੀ ਕੀਤੀ। ਕਹਿਣ ਲੱਗੇ, ਗ੍ਰੰਥੀ ਸਾਹਿਬ ਨੂੰ ਗੁਰਮੁਖਾ ਇੱਕ ਅਰਦਾਸ ਕਰੀ ਅੱਜ ਕਲਗੀ ਵਾਲੇ ਦੇ ਦਰ ਤੇ। ਪੁੱਛਿਆ, ਜੀ ਕਿਉਂ, ਕੀ ਅਰਦਾਸ? ਸੋਚਿਆ ਵੀ ਸ਼ਾਇਦ ਕੋਈ ਦੁਨੀਆ ਦੀ ਦੌਲਤ ਮੰਗੇਗਾ, ਅਮੀਰ ਬੰਦਾ ਸੀ, ਕਈ ਪਿੰਡ ਦੇ ਆਪਣੇ ਸਨ। ਕਹਿਣ ਲੱਗੇ, ਅਰਦਾਸ ਕਰ ਕਿ ਗੁਰੂ ਗੋਬਿੰਦ ਸਿੰਘ ਮਿਹਰ ਕਰੀ, ਮੇਰੇ ਘਰ ਕੋਈ ਧੀ ਤੇ ਪੁੱਤਰ ਨਾ ਹੋਵੇ, ਮੇਰੇ ਘਰ ਸੰਤਾਨ ਨਾ ਹੋਵੇ, ਸਿੱਖਾਂ ਦੀਆਂ ਅੱਖਾਂ ਵਿੱਚੋਂ ਪਰਲ ਪਰਲ ਨੀਰ ਵੀ ਇਹ ਕੀ ਕਾਰਨ? ਕਹਿਣ ਲੱਗੇ, ਸਰਦਾਰ ਜੀ ਇਹ ਮੰਗ ਕੀ? ਕਹਿਣ ਲੱਗੇ, ਇੱਥੇ ਪੰਥ ਦੀ ਖਾਤਰ ਗੁਰੂ ਦੇ ਪੁੱਤਰਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ, ਇੱਥੇ ਪੰਥ ਵਸੇ ਮੈਂ ਉਜੜਾਂ ਦੀ ਇੱਕ ਆਵਾਜ਼ ਉੱਠੀ ਸੀ, ਕੱਲ ਨੂੰ ਮੇਰੇ ਪੁੱਤਰ ਧੀਆਂ ਦਾਵਾ ਨਾ ਕਰਨ, ਇਸ ਥਾਂ ਤੇ ਸਾਡੇ ਪਿਓ ਨੇ ਬਣਾਈ, ਇਹ ਪੰਥ ਦੀ ਹੈ ਤੇ ਸਦਾ ਹੀ ਗੁਰੂ ਕਲਗੀ ਵਾਲੇ ਦੇ ਪੰਥ ਦੀ ਹੈ, ਤੇ ਬਾਕੀ ਉਹਦੇ ਘਰ ਸੰਤਾਨ ਨਹੀਂ ਸੀ ਹੋਈ। ਸਾਹਿਬ ਜੀ ਦੇ ਇਸ ਅਸਥਾਨ ਨੂੰ ਉਸ ਗੁਰਮੁਖ ਨੇ ਬਣਾਇਆ ਤੇ ਅੱਲਾ ਯਾਰ ਖਾਂ ਜੋਗੀ ਨੇ ਕਿਹਾ ਸੀ, ਕਦੀ ਆਪਣੇ ਬੱਚੇ ਜਦੋਂ ਇੰਡੀਆ ਲੈ ਕੇ ਜਾਂਦੇ ਹੋ ਨਾ, ਗੁਰਮੁਖੋ ਆਪਣੇ ਵਿਰਸੇ ਨਾਲ ਕਦੀ ਜੋੜਿਓ। ਉਸ ਚਮਕੌਰ ਦੀ ਗੜੀ ਬਾਰੇ ਉਹ ਕਹਿੰਦਾ, ਖਿੰਦਮੇ ਬਸ ਇੱਕ ਤੀਰਥ ਹੈ ਯਾਤਰਾ ਕੇ ਲਈ। ਲੋਕ ਤੁਰੇ ਜਾਂਦੇ ਨੇ, ਕੋਈ ਜਗਨਨਾਥਪੁਰੀ, ਕਿਤੇ ਕੋਈ ਦਵਾਰਕਾ, ਕੋਈ ਬਨਾਰਸ। ਉਹ ਕਹਿੰਦਾ ਨਹੀਂ, ਖਿੰਦਮੇ ਬਸ ਇੱਕ ਤੀਰਥ ਹੈ ਯਾਤਰਾ ਕੇ ਲਈ, ਯਹਾਂ ਬਾਪ ਨੇ ਬੱਚੇ ਕਟਾਏ ਖੁਦਾ ਕੇ ਲਈ। ਚਮਕ ਹੈ ਮੇਰ ਕੀ ਚਮਕੌਰ ਤੇਰੇ ਜ਼ਰੋ ਮੇਂ, ਯਹੀਂ ਸੇ ਸਤਾਨੇ ਬਣ ਕੇ ਗਏ ਆਸਮਾਂ ਕੇ ਲਈ। ਉਹ ਕਹਿੰਦਾ, ਕਹਾਂ ਭਟਕਤੇ ਫਿਰਤੇ ਹੋ, ਹਜ ਆਕਰ ਕਰੋ ਯਹਾਂ, ਕਿੱਥੇ ਤੂੰ ਭੱਜੇ ਫਿਰਦੇ ਹੋ? ਖਾਲਸਾ ਕਿੱਧਰ ਡੇਰਿਆਂ ਤੇ ਤੁਰਿਆ ਫਿਰਨਾ, ਦੰਬੀਆਂ ਪਖੰਡੀਆਂ ਦੇ ਕੋਲ? ਕਹਾਂ ਭਟਕਤੇ ਫਿਰਤੇ ਹੋ, ਹਜ ਕਰੋ ਯਹਾਂ ਆਕਰ। ਕਹਿਣ ਲੱਗੇ, ਕਾਬਾ ਤੁਹਾਰੇ ਪਾਸ ਹੈ, ਹਰ ਇੱਕ ਖਾਲਸੇ ਕੇ ਲਈ ਹੈ, ਇਹ ਤੇਰੇ ਲਈ ਕਾਬਾ ਹੈ, ਤੇ ਨਮਸਕਾਰ ਕਰੀ। ਇੱਥੇ ਗੁਰੂ ਗੋਬਿੰਦ ਸਿੰਘ ਦੇ ਦੋ ਪੁੱਤਰ ਵੱਡੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀਤਾ ਤੇ ਇਸ ਤੋਂ ਅੱਗੇ ਸਾਹਿਬ ਤੁਰੇ ਨੇ। ਉੱਧਰ ਸਰਹੰਦ ਪਹੁੰਚ ਜਾਂਦੇ ਨੇ ਛੋਟੇ ਸਾਹਿਬਜ਼ਾਦੇ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਇਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖੇ। ਮਾਤਾ ਗੁਜਰੀ ਨਾਲ ਨੇ। ਗੁਰਮੁਖੋ, ਇੱਥੇ ਕਚਹਿਰੀ ਵਿੱਚ ਇਹਨਾਂ ਨੂੰ ਬੁਲਾਇਆ ਗਿਆ ਸੀ, ਬੜੀ ਵਾਰੀ ਉਹ ਵਿਸਤਾਰ ਕੀਤਾ ਜੋ ਸਵਾਲ ਤੇ ਜਵਾਬ ਹੋਏ, ਪਰ ਇੱਕ ਗੱਲ ਬੜੀ ਸੋਹਣੀ ਕਹੀ। ਬਾਬਾ ਫਤਿਹ ਸਿੰਘ ਹੋਰਾਂ ਨੇ ਬੜਾ ਸੋਹਣਾ ਉੱਤਰ ਦਿੱਤਾ ਸੀ। ਕਹਿਣ ਲੱਗੇ, ਜੰਗਲਾਂ ਵਿੱਚ ਜਾਵਾਂਗੇ, ਸਿੱਖ ਇਕੱਠੇ ਕਰਾਂਗੇ, ਸ਼ਸਤਰ ਬਣਾਵਾਂਗੇ, ਤੁਹਾਡੇ ਨਾਲ ਆ ਕੇ ਲੜਾਂਗੇ। ਬੜੀ ਤੋਤਲੀ ਜ਼ਬਾਨ ਵਿੱਚ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਇੱਥੇ ਝੁਕੇ ਨਹੀਂ, ਤੇ ਜੇ ਨਹੀਂ ਝੁਕੇ, ਜਿਹੜੇ ਝੁਕ ਗਏ ਸਨ ਤੇ ਗੁਰੂ ਨੇ ਉਹਨਾਂ ਪੁੱਤਰਾਂ ਬਾਰੇ ਕਹਿ ਦਿੱਤਾ, ਰੋਟੀ ਬੇਟੀ ਦੀ ਸਾਂਝ ਨਾ ਪਾਇਓ,
ਜਿਹੜੇ ਨਹੀਂ ਚੁੱਕੇ, ਪੰਥ ਕਹਿੰਦਾ ਇਹਨੂੰ ਚੇਤੇ ਕਰੀ ਆਪਣੀ ਅਰਦਾਸ ਵਿੱਚ, ਇਹਨਾਂ ਦੀ ਕਮਾਈ ਧੰਦਾ ਜੋਗੀ। ਸ਼ਹਾਦਤ ਦਾ ਜਾਮ ਪੀਣ ਤੋਂ ਪਹਿਲਾਂ ਬੜੀ ਸੋਹਣੀ ਇੱਕ ਬਚਨ ਕਿਹਾ ਤੇ ਗੁਰਮੁਖਾਂ ਨੇ, ਕਹਿੰਦੇ ਨੇ ਅੰਤਲੇ ਦਿਨ ਜਦੋਂ ਮਾਤਾ ਗੁਜਰੀ ਜੀ ਨੂੰ ਮਿਲ ਕੇ ਨਿਕਲੇ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਬੜੇ ਸੋਹਣੇ ਬਚਨ ਕਹੇ ਨੇ ਗੁਰਮੁਖ ਵਿਦਵਾਨ ਨੇ। ਕਹਿੰਦੇ ਨੇ ਆਪਣੇ ਹੱਥੀ ਤਿਆਰ ਕੀਤਾ ਤੁਰਨ ਤੋਂ ਪਹਿਲਾਂ, ਬਸ ਇੱਕੋ ਗੱਲ ਕਹੀ ਸੀ, ਬੇਟਾ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ, ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਜੀ ਨੇ ਜਿਹਨੇ ਠੀਕਰਾ ਭੰਨ ਦਿੱਤਾ ਪਰ ਈਦ ਨਹੀਂ ਮੰਨੀ। ਤੇ ਕਹਿੰਦੇ ਨੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਅੱਜ ਦਾਦੀ ਮਾਂ ਨੂੰ ਅਖੀਰਲੇ ਵੇਲੇ ਮਿਲੇ ਤੇ ਨਾਲ ਕਿਹਾ ਸੀ, ਮਾਂ ਤੂੰ ਦੇਖ ਦੀ ਉੱਤੇ ਬੁਰਜ ਦੇ ਖਲੋ ਕੇ ਤੇਰੇ ਪੋਤਰ ਹੱਸ ਕੇ ਸ਼ਹਾਦਤ ਦਾ ਜਾਮ ਤਾਂ ਪੀਣਗੇ ਪਰ ਦਾਦੇ ਦੀ ਤਰ੍ਹਾਂ ਮੇਰੀ ਮਾਂ ਦੇਖੀ ਸ਼ਹਾਦਤ ਦਾ ਜਾਮ ਪੀਆਂਗੇ ਤੇ ਦਾਦੇ ਦੀ ਤਰ੍ਹਾਂ ਸਿਦਕ ਸਾਡਾ ਨਿਭੇਗਾ। ਉੱਥੇ ਗੁਰਮੁਖ ਨੇ ਚਾਰ ਬਚਨ ਕਹੇ ਨੇ, ਕਹਿੰਦੇ ਨੇ ਖੇ ਮਾਂ ਤੂੰ ਆਪਣੇ ਸੀਨੇ ਤੇ ਹੱਥ ਰੱਖ ਕੇ ਦੇਖ, ਜਿਹਦਾ ਪੋਤਾ 2 ਸਾਲ ਦਾ ਹੋਵੇ ਤੇ ਨੂੰਹ ਚਲਾਣਾ ਕਰ ਜਾਏ ਤੇ ਉਹ ਕਿਵੇਂ ਪੋਤੇ ਨੂੰ ਪਾਲਿਆ ਹੋਵੇ। ਕਹਿੰਦੇ ਨੇ ਅੱਜ ਉਹ ਪੋਤੇ ਨੂੰ ਤਿਆਰ ਕੀਤਾ, ਸੋਹਣੀਆਂ ਪਜਾਮੀਆਂ ਪਾਈਆਂ, ਸੋਹਣੇ ਕਲੀਆਂ ਵਾਲੇ ਨਿੱਕੇ ਨਿੱਕੇ ਚੋਲੇ ਪਾਏ, ਸਿਰ ਤੇ ਦਸਤਾਰਾ ਬੰਨੀਆਂ ਤੇ ਤੋਰੇ, ਤੇ ਕਹਿੰਦੇ ਨੇ ਠੰਡੇ ਬੁਰਜ ਤੋਂ 2 ਪੌੜੀਆਂ ਥੱਲੇ ਉਤਰ ਕੇ ਨਾ ਤੇ ਦੋਨੋਂ ਬੱਚੇ ਦੋਨੋਂ ਸਾਹਿਬਜ਼ਾਦੇ ਮਾਂ ਗੁਜਰੀ ਵੱਲ ਫਿਰ ਅੱਖਾਂ ਭਰ ਕੇ ਦੇਖਣ ਲੱਗ ਪਏ। ਕਹਿੰਦੇ ਨੇ ਕਿਉਂ ਦੇਖਿਆ? ਉੱਥੇ ਕਹਿੰਦੇ ਨੇ ਚੱਲ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ ਬਾਹਰ, ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ ਬੂਹਾਂ ਵਿੱਚੋਂ ਪਰਤ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਕੀ ਬੋਲੇ? ਮਾਂ ਉਡੀਕਾਂਗੇ ਅਸੀਂ ਸੱਚ ਖੰਡ ਵਿੱਚ ਜਾ ਕੇ, ਕਿਉਂਕਿ ਆਖਰੀ ਮਿਲਣੀ ਆ ਮਾਂ, ਸਾਨੂੰ ਪਤਾ ਅੱਜ ਤੋਂ ਬਾਅਦ ਤੂੰ ਤੇ ਸਾਨੂੰ ਮਿਲਣਾ ਨਹੀਂ, ਇਹ ਲੋਰੀਆਂ ਇਹ ਗੋਦੀ ਮਿਲਣੀ ਨਹੀਂ। ਚੱਲ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ ਬਾਹਰ, ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂਗੇ ਅਸੀਂ ਸੱਚ ਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਬੀਏ ਅਸੀਂ ਔਸੀਆਂ ਪਾ ਕੇ। ਬਾਬਾ ਫਤਿਹ ਸਿੰਘ ਕਹਿੰਦੇ ਨੇ ਸਾਡਾ ਜੀ ਨਹੀਂ ਲੱਗਣਾ, ਮਾਂ ਛੇਤੀ ਆਉਣਾ, ਤੇਰੇ ਬਾਜੋ ਲੱਗਦਾ ਮਾਂ ਸਵਰਗ ਬੁਲਾਉਣਾ। ਕਹਿਣ ਲੱਗੇ ਨਹੀਂ ਤੇ ਰੁੱਸ ਤੂੰ ਫਤਿਹ ਸਿੰਘ, ਤੇਰਾ ਜੀ ਪਰਚਾਉਣਾ, ਮਾਂ ਤੂੰ ਛੇਤੀ ਆਈ। ਕਹਿੰਦੇ ਨੇ ਜਦੋਂ ਇੰਨੇ ਬਚਨ ਕਹੇ, ਅੱਜ ਉਹ ਮਾਂ ਜਿਹਨੇ ਕਦੀ ਪਤੀ ਦਾ ਸੀਸ ਆਪਣੇ ਸਾਹਮਣੇ ਨੇਤਰਾਂ ਨਾਲ ਤੱਕਿਆ ਸੀ, ਉਹ ਮਾਂ ਜਿਹਨੇ ਆਨੰਦਪੁਰ ਨੂੰ ਉਜੜਦਿਆਂ ਵੀ ਤੱਕਿਆ ਤੇ ਵਸਦਿਆਂ ਵੀ ਤੱਕਿਆ, ਉਹ ਮਾਂ ਜਿਹੜੀਆਂ ਸਰਸਾ ਦੀਆਂ ਲਹਿਰਾਂ ਵਿੱਚ ਇਹਨਾਂ ਨੂੰ ਨੂੰਹ ਦੀ ਅਮਾਨਤ ਨੂੰ, ਪੁੱਤਰ ਦੀ ਅਮਾਨਤ ਨੂੰ ਗੋਦੀ ਵਿੱਚ ਸੀਨੇ ਦੇ ਨਿੱਘ ਨਾਲ ਲਿਆਈ। ਤੇ ਜਦੋਂ ਛੋਟੇ ਨੇ ਕਿਹਾ ਮਾਂ ਨਹੀਂ ਤੇ ਰੁੱਸ ਤੂੰ ਫਤਿਹ ਸਿੰਘ, ਤੇਰਾ ਜੀ ਪਰਚਾਉਣਾ, ਤੇ ਕਹਿੰਦੇ ਉਸ ਵਕਤ ਕਹਿੰਦੀ ਚੱਲੋ ਮੇਰੇ ਧੀਰਿਓ ਮੈਂ ਮਗਰੇ ਆਵਾਂ, ਪੁੱਤਾਂ ਵਾਜੋ ਜਿਉਂਦੀਆਂ ਕਦ ਦੇਖੀਆਂ ਮਾਂ, ਚੱਲੋ ਮੇਰੇ ਘੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਦੋ ਜਿੰਦੀਆਂ ਕਦ ਦੇਖੀਆਂ ਮਾਵਾਂ। ਕਹਿਣ ਲੱਗੇ ਪੁੱਤਰਾਂ ਦੁਆਰੇ ਰਾਮਕਾਰ, ਮਾਵਾਂ ਦੀਆਂ ਬਾਵਾਂ, ਜਿੱਧਰ ਚੱਲਦੇ ਹੰਸ ਉਧਰ ਜਾਂਦੀਆਂ ਛਾਵਾਂ, ਲੋਕੋ ਮੈਂ ਤੋਰ ਘਰ ਦੀਆਂ ਰੌਣਕਾਂ ਸੱਚ ਖੰਡ ਵਸਾਂ। ਦੋਨੋਂ ਸਾਹਿਬਜ਼ਾਦੇ ਤੁਰੇ, ਉਸ ਵਕਤ ਸਾਡੀ ਸੋਹਣ ਸਿੰਘ ਜੀ ਸੀਤਲ ਨੇ ਬੜੇ ਕਮਾਲ ਦੇ ਬਚਨ ਕਹੇ। ਉਹ ਕਹਿੰਦੇ ਨੇ ਕਿ ਜਦੋਂ ਕੋਈ ਘਰ ਦਾ ਜੀ ਚਲਾਣਾ ਕਰ ਜਾਏ, ਜਿੱਦਣ ਖੁਸ਼ੀ ਤੇ ਗਮੀ ਆਵੇਗੀ ਉਦਣ ਉਹਦੀ ਯਾਦ ਜ਼ਰੂਰ ਆਏਗੀ, ਬਾਪ ਚਲਾਣਾ ਕਰ ਜਾਏ ਤੇ ਧੀ ਦੀ ਡੋਲੀ ਨਿਕਲਦੀ ਹੋਵੇ ਤੇ ਚੇਤੇ ਰੱਖਿਓ ਡੋਲੀ ਵੇਲੇ ਬਾਪ ਚੇਤੇ ਆਉਂਦਾ ਹੈ, ਪੁੱਤਰ ਦੀ ਸ਼ਾਦੀ ਹੋਵੇ ਬਾਪ ਚੇਤੇ ਆਉਂਦਾ ਹੈ। ਕਹਿੰਦੇ ਨੇ ਜਦੋਂ ਅੱਜ ਤੱਕਿਆ ਕਿ ਦੋਨੋਂ ਸਾਹਿਬਜ਼ਾਦੇ ਤੁਰੇ ਜਾਂਦੇ ਨੇ ਤੇ ਮਾਤ ਗੁਜਰੀ ਨੇ, ਉਸ ਵੇਲੇ ਸਮਾਂ ਚੇਤੇ ਆ ਗਿਆ ਮਾਤਾ ਜੀਤੋ ਦਾ, ਕਿ ਕਿਵੇਂ ਵਿਆਹ ਕੇ ਲਿਆਂਦੀ, ਕਿਵੇਂ ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ, ਕਿਵੇਂ ਇਹਨਾਂ ਸਾਹਿਬਜ਼ਾਦਿਆਂ ਨੂੰ ਪਾਲਦੀ ਰਹੀ। ਉੱਥੇ ਫਿਰ ਉਹਨਾਂ ਨੇ ਆਪਣੇ ਖਿਆਲ ਦਿੱਤੇ ਨੇ, ਕਹਿਣ ਲੱਗੇ ਆ ਜਾ ਜੀਤੋ ਰਾਣੀਏ ਲੈ ਮਿੰਦ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ ਦੇਖਾ, ਖੇਤੀਏ ਦੇਖ ਤੇਰੇ ਪੁੱਤਰ ਅੱਜ ਖਾਰੇ ਚੜ ਲੱਗੇ ਨੇ। ਲੋਕਾਂ ਦੇ ਬੱਚੇ ਜਾਂਦੇ ਨੇ, ਵਿਆਹ ਹੁੰਦੇ ਨੇ, ਪੁੱਤਰ ਪੋਤਰੇ ਪੜਪੋਤਰਿਆਂ ਤੋਂ ਬਾਅਦ ਨਾਮੋ ਨਿਸ਼ਾਨ ਮਿਟ ਜਾਂਦਾ ਹੈ, ਆ ਮੇਰੀ ਇਹ ਧੀਏ ਜੀਤੋ ਜਿਹੜੇ ਪੁੱਤਰ ਤੇਰੇ ਅੱਜ ਵਰਨ ਚੱਲੇ ਨੇ ਮੌਤ ਨੂੰ, ਰਹਿੰਦੀ ਦੁਨੀਆਂ ਤੱਕ ਤੇਰੇ ਪੁੱਤਰਾਂ ਦੀ ਮੌਤ ਦੇ ਵਿਆਹ ਦੇ ਗੀਤ ਗਾਏ ਜਾਣਗੇ। ਕਹਿਣ ਲੱਗੇ ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ,
ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਕਾਲੇ ਸਿਹਰੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ ਟੁੱਟਣਗੇ ਅੱਜ ਅੰਬਰੋਂ ਤੋਂ ਰੋਸ਼ਨ ਤਾਰੇ ਕਹਿਣ ਲੱਗੇ ਚਾਨਣ ਚਾਨਣ ਹੋਣਗੇ ਬ੍ਰਹਿਮੰਡ ਅੰਧਿਆਰੇ ਆ ਜਾ ਜੀਤੋ ਰਾਣੀਏ ਲੈ ਮਿੰਟ ਉਹਦਾ ਮਾਤਾ ਜੀਤੋ ਜੀ ਨੂੰ ਯਾਦ ਕਰ ਦੋਨੋਂ ਸਾਹਿਬਜ਼ਾਦੇ ਗਏ ਕਚਹਿਰੀ ਵਿੱਚ ਪਹੁੰਚੇ ਨੇ ਬਾਹਰ ਗੁਰਮੁਖੋ ਉਹਨਾਂ ਦੇ ਚਰਨਾਂ ਵਿੱਚ ਕਰੋ ਨਮਸਕਾਰ ਤੇ ਜਦੋਂ ਇਹ ਦਿਨ ਹੁੰਦੇ ਨੇ ਸਾਨੂੰ ਤਾਂ ਪੁਰੰਗ ਨਾਨ ਦਾ ਵੀ ਚੇਤਾ ਭੁੱਲੀ ਜਾਂਦਾ ਜਦੋਂ ਸ਼ਹਾਦਤ ਵਾਲੇ ਦਿਨ ਆਉਣੇ ਕਹਿੰਦੇ ਨੇ ਸਾਹਿਬਜ਼ਾਦਿਆਂ ਦੇ ਦਿਨਾਂ ਨੂੰ ਕਰਮੀ ਵਾਲਿਆਂ ਨੇ ਸਾਰੀ ਸਾਰੀ ਰਾਤ ਬਾਣੀ ਪੜ੍ਹੀ ਜਾਣੀ ਸਾਰੀ ਸਾਰੀ ਰਾਤ ਗੁਰੂ ਕੇ ਬਚਨਾਂ ਦਾ ਕੀਰਤਨ ਹੋਣਾ ਇੱਧਰ ਜਦੋਂ ਕਚਹਿਰੀ ਵਿੱਚ ਗਏ ਅਖੀਰ ਵਾਲਾ ਸਮਾਂ ਸੀ ਤੇ ਕਹਿਣ ਲੱਗੇ ਬੱਚਿਓ ਸ਼ਬਦ ਵਰਤੇ ਕਿ ਜੇਕਰ ਤੁਸੀਂ ਅੱਜ ਨਾ ਮੰਨੇ ਤੇ ਖਤਮ ਕਰ ਦਿੱਤਾ ਜਾਓਗੇ ਤੇ ਉੱਥੇ ਉਹਨਾਂ ਕਿਹਾ ਕਹਿਣ ਲੱਗੇ ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ ਡਰਤਾ ਨਹੀਂ ਅਕਾਲ ਪੁਰਖ ਕਿਸੀ ਸ਼ਹਿਰ ਸ਼ਾਹ ਕੀ ਸ਼ਾਨ ਸੇ ਉਪਦੇਸ਼ ਆਪਣਾ ਸੁਣ ਲਓ ਜਰਾ ਦਿਲ ਕੇ ਕਾਨ ਸੇ ਕਹਿ ਰਹੇ ਹਮ ਤੁਮਕੋ ਖੁਦਾ ਕੀ ਜ਼ਬਾਨ ਸੇ ਕਹਿੰਦੇ ਅੱਜ ਬੱਚੇ ਜਦੋਂ ਬਾਬਿਆਂ ਨੂੰ ਸ਼ਹੀਦ ਕਰਨ ਲੱਗੇ ਪਹਿਲੀ ਇੱਟ ਰੱਖੀ ਇੱਥੇ ਬੜੇ ਕਮਾਲ ਦੇ ਬਚਨ ਕਹੇ ਨੇ ਗੁਰਮੁਖ ਨੇ ਉਹ ਕਹਿੰਦਾ ਜੀ ਪਹਿਲੀ ਇੱਟ ਰੱਖੀ ਤੇ ਬਾਬਾ ਜੋਰਾ ਸਿੰਘ ਜੀ ਫਤਿਹ ਸਿੰਘ ਜੀ ਖਿੜਖਿੜਾ ਕੇ ਹੱਸੇ ਪੁੱਛਿਆ ਜੀ ਕਿਉਂ ਹਾਸਾ ਕਹਿਣ ਲੱਗੇ ਆ ਅੱਜ ਜਿਹੜੀ ਤੂੰ ਇੱਟ ਰੱਖਣਾ ਪਿਆ ਨਾ ਇੱਕ ਗੱਲ ਚੇਤੇ ਰੱਖੀ ਜਿਸ ਥਾਂ ਤੇ ਅੱਜ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਦੇ ਚਲਾਏ ਮਿਸ਼ਨ ਨੂੰ ਸੰਪੂਰਨਤਾ ਮਿਲਣੀ ਹੈ ਚੇਤੇ ਰੱਖ ਜਿੱਥੇ ਅੱਜ ਤੂੰ ਸਾਡੇ ਲਈ ਨੀਂਦ ਦੀ ਪਹਿਲੀ ਇੱਟ ਰੱਖੀਏ ਸੂਬੇ ਨੂੰ ਜਾ ਕੇ ਕਹਿ ਦੇ ਬਸ ਕੁਝ ਕੁ ਦਿਨਾਂ ਦੀ ਖੇਡ ਖਾਲਸਾ ਰਾਜ ਦਾ ਪਹਿਲਾ ਨਿਸ਼ਾਨ ਇਹਨਾਂ ਨੀਹਾਂ ਦੇ ਉੱਤੇ ਚੁੱਲੇਗਾ ਉੱਥੇ ਸ਼ਬਦ ਵਰਤੇ ਸਨ ਕਹਿਣ ਲੱਗੇ ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ ਸਿੱਖੀ ਕੀ ਨੀਵ ਹਮ ਹੈ ਸਰੋਂ ਤੇ ਉਠਾ ਚੱਲੇ ਗੁਰਿਆਈ ਕਾ ਕਿੱਸਾ ਜਹਾਂ ਮੇ ਬਣਾ ਚੱਲੇ ਤੁਸੀਂ ਕਹਿੰਦੇ ਹੋ ਖਤਮ ਹੋ ਜਾਣਾ ਨਹੀਂ ਅੱਜ ਸਿੰਘੋ ਕੀ ਸਲਤਨਤ ਕਾ ਪੌਦਾ ਲਗਾ ਚੱਲੇ ਕਹਿਣ ਲੱਗੇ ਗੱਦੀ ਤੋਂ ਤਖਤ ਬਸ ਅਬ ਕੌਮ ਪਾਏਗੀ ਅਖੀਰ ਦੇ ਬਤਨੇ ਸਨ ਕਿ ਗੱਦੀ ਤੋਂ ਤਖਤ ਬਸ ਅਬ ਕੌਮ ਪਾਏਗੀ ਦੁਨੀਆਂ ਦੇ ਜ਼ਾਲਮੋ ਕਾ ਨਾਮੋ ਨਿਸ਼ਾਨ ਮਿਟਾਏਗੀ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸਿਦਕ ਨਾਲ ਉਸ ਅਕਾਲ ਪੁਰਖ ਦੇ ਚਰਨਾਂ ਦਾ ਧਿਆਨ ਟਿਕਾਉਂਦੇ ਹੋਏ ਪਿਤਾ ਗੁਰੂ ਦੇ ਚਰਨਾਂ ਦੀ ਲੈ ਕੇ ਟੇਕ ਇੱਥੇ ਕੁਝ ਕਹਿੰਦੇ ਨੇ ਨੀਆਂ ਵੀ ਚੁਣੇ ਪਰ ਹਕੀਕਤ ਇਹ ਜ਼ਫਰਨਾਮੇ ਨੂੰ ਪੜ੍ਹੀਏ ਤੇ ਉੱਥੇ ਕੋਹ ਕੇ ਮਾਰਨ ਦਾ ਜ਼ਿਕਰ ਹੈ ਸਾਹਿਬਜ਼ਾਦਿਆਂ ਨੂੰ ਨੀਂਹ ਡਿੱਗੀ ਇੱਥੇ ਕਿਹਾ ਜਾਂਦਾ ਵਿਦਵਾਨ ਕਹਿੰਦੇ ਨੇ ਇਹਨਾਂ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਇਹਨਾਂ ਨੇ ਕਤਲ ਕੀਤਾ ਤੇ ਗੁਰਮੁਖੋ ਜਦੋਂ ਇਹਨਾਂ ਦੀ ਸ਼ਹਾਦਤ ਹੋਈ ਏ ਮਾਤਾ ਗੁਜਰੀ ਜੀ ਪ੍ਰਭਪੁਰ ਪਿਆਨਾ ਕਰ ਗਏ ਤੇ ਇਹਨਾਂ ਦਾ ਸੰਸਕਾਰ ਟੋਡਰ ਮੱਲ ਜੀ ਕਰਦੇ ਪਏ ਨੇ ਤੇ ਗੁਰੂ ਕਲਗੀ ਵਾਲਾ ਸੱਚੇ ਪਾਤਸ਼ਾਹ ਬੈਠੇ ਨੇ ਰਾਏ ਕੱਲੇ ਦੇ ਕੋਲ ਬਸ ਉਹਨੇ ਪੁੱਛਿਆ ਸੀ ਦਾਤਾ ਤੇਰੀ ਕੀ ਸੇਵਾ ਕਰਾਂ ਤੇ ਇੱਕੋ ਗੱਲ ਕਹੀ ਸੀ ਕਹਿਣ ਲੱਗੇ ਮੇਰੇ ਪੁੱਤਰਾਂ ਦਾ ਸੁਨੇਹਾ ਲਿਆ ਦੇ ਕਿ ਸਰਹੰਦ ਦੀ ਧਰਤੀ ਤੇ ਮੇਰੇ ਲਾਲਾ ਨਾਲ ਕੀ ਬੀਤਦੀ ਪਈ ਪਤਾ ਤਾਂ ਸੀ ਸਮਰੱਥ ਗੁਰੂ ਨੂਰਾ ਮਾਈ ਆਇਆ ਸੀ ਵਾਪਸ ਆ ਕੇ ਸਾਹਿਬ ਨੇ ਕਿਹਾ ਤੂੰ ਸੱਚੋ ਸੱਚ ਦੱਸੀ ਰੋ ਪਿਆ ਕਹਿੰਦਾ ਨੀਆਂ ਵਿੱਚ ਚਿੜੇ ਹਜ਼ੂਰ ਹੱਸ ਕੇ ਕਹਿੰਦੇ ਮੈਨੂੰ ਦੱਸ ਮੇਰੇ ਫਤਿਹ ਦੇ ਗੋਡੇ ਤੇ ਜਦੋਂ ਤੇਸੀ ਦਾ ਟੱਕ ਲੱਗਾ ਸੀ ਉਹਦੀਆਂ ਅੱਖਾਂ ਵਿੱਚੋਂ ਵੇਖਣ ਵਾਲਿਆਂ ਤੋਂ ਪੁੱਛਣਾ ਸੀ ਨੀਰ ਤਾਂ ਨਹੀਂ ਨਿਕਲਿਆ ਸ਼ਬਦ ਬੜੇ ਸੋਹਣੇ ਵਰਤੇ ਮੇਰੇ ਜੋਰਾਵਰ ਦੇ ਜਦੋਂ ਗੋਡਿਆਂ ਤੋਂ ਉੱਤੇ ਦੀਵਾਰ ਗਈ ਉਹਨੇ ਚੀਕ ਤਾਂ ਚੀਕ ਜਾਂ ਹਾਏ ਤਾਂ ਨਹੀਂ ਕੀਤੀ ਨੂਰਾ ਕਹਿੰਦਾ ਦਾਤਾ ਨਹੀਂ ਕੰਧਾਂ ਦੇ ਵਿੱਚੋਂ ਵੀ ਨੀਹਾਂ ਦੇ ਵਿੱਚੋਂ ਵੀ ਤੇਰੇ ਬੱਚਿਆਂ ਦੇ ਮੁੱਖ ਤੋਂ ਕੇਵਲ ਵਾਹਿਗੁਰੂ ਦੀ ਆਵਾਜ਼ ਨਿਕਲੀ ਤੇ ਪੱਟ ਕੇ ਕਾਈ ਦਾ ਬੂਟਾ ਕਹਿਣ ਲੱਗੇ ਲੈ ਜ਼ਾਲਮ ਸਰਕਾਰੇ ਤੇਰੀ ਜੜ ਪੱਤੀ ਗਈ ਹੁਣ ਅੱਜ ਤੋਂ ਬਾਅਦ ਨਿਸ਼ਾਨ ਖਾਲਸੇ ਦਾ ਚੁੱਲੇਗਾ ਗੁਰਮੁਖੋ ਉਹਨਾਂ ਚਾਰ ਸਾਹਿਬਜ਼ਾਦਿਆਂ ਨੇ ਸਿਦਕ ਨਾਲ ਦ੍ਰਿੜਤਾ ਨਾਲ ਗੁਰੂ ਕੇ ਭੈ ਵਿੱਚ ਰਹਿ ਕੇ ਸ਼ਹਾਦਤਾਂ ਦਾ ਜਾਮ ਪੀਤਾ ਤੇ ਅੱਜ ਤੱਕ ਫਿਰ ਸਿੱਖ ਉਹਨਾਂ ਨੂੰ ਜਦੋਂ ਅਰਦਾਸ ਕਰਦਾ ਇਕੱਲਾ ਨਹੀਂ ਗੁਰੂ ਦੇ ਪੁੱਤਰਾਂ ਨੂੰ ਆਵਾਜ਼ ਮਾਰ ਕੇ ਕਹਿੰਦਾ ਮੇਰੀ ਅਰਦਾਸ ਵਿੱਚ ਤੁਸੀਂ ਵੀ ਸ਼ਾਮਲ ਹੋਵੋ ਤੁਹਾਡੇ ਤੋਂ ਬਿਨਾਂ ਮੇਰੀ ਅਰਦਾਸ ਪੂਰੀ ਨਹੀਂ ਹੋਣੀ ਤਾਂ ਹੀ ਫਿਰ ਕਹਿੰਦਾ ਪੰਜਾਂ ਪਿਆਰਿਆਂ ਚੌਵਾਂ ਸਾਹਿਬਜ਼ਾਦਿਆਂ ਤੇ ਸਾਹਿਬਜ਼ਾਦੇ ਵਰਤੀ ਤਾਂ ਕਿ ਸਿਦਕ ਨਾਲ ਦ੍ਰਿੜਤਾ ਨਾਲ ਸ਼ਹਾਦਤ ਦਾ ਜਾਮ ਪੀਤਾ ਤੇ ਕਲਗੀਧਰ ਸੱਚੇ ਪਾਤਸ਼ਾਹ ਨੇ
جدو چکی قلم ادو بڑے سونے بچن کہ پچھلے دن ایک عرض کر کے گیا سا اتنے سنگھ صاحب گیانی کرپال سنگھ نے کتاب لکھی سکھ درشن وہ کہتے ہیں کہ ہندوستان کی روایت گرمت نہیں کہتے ہیں جدو بچہ گھر آتا ہے نا پتر دا جنم ہوئے تے او دے سکھ لئی ایک منو تے لوکاں دا بھرم ہے کہتے ہیں کوئی مٹی وار دے مائیاں دیکھیاں نے چرستے وچ مٹی وار کے سچنی نظر لگ گئے کوئی مرچا وار دے پتر دا ویاہ ہوئے کوئی روپیے وار دے کوئی پانی وار دے کاہدے لئی کہ میں اینیاں قیمتی چیزاں اپنے پتر دے سر تو واریاں وہ کہتے ہیں خالصا پتا نہیں تو گرو گوبند سنگھ نوں کنا کو پیارا لگ رہا ہے آخر دیکھ ایک ستا دنوں دے اندر پنجا ستا دنوں دے اندر ایک ہفتے دے اندر اندر جس گھر دے پنج جی چلے گئے ست گرو میرے داتار پنجا جیاں دے انتلے درشن تاں کی اپنے ہتھاں نال انہاں نوں لاگو بھی نہیں لا سکے پنج چلے گئے پر جدو اج ماتا سندری پوچھتے نے لال تے اگو ایکو گل کہی تیرا نام لے کے ماتا سندری جی نوں کہ ان پترن کے سیس پر وار دیے سچ چار چار موے تو کیا ہوا جیوت کئی ہزار قلم چوک کے ظفر نامہ لکھیا تے تیرے تے کنا کو مان کیتا سی چار پتر چلے گئے اورنگزیب نوں کہندے چے مردی کے اخر خاموشا کو نہیں وہ کادی مردانگی ہے تو چار چنگیاریاں بجا کے سمجھنا میں بہت بڑا فتح پا لئیے نہیں اجے میں پتر جنہ دی خاطر اپنے پتر توڑے نے میرا خالصا پتر او اگ دا لامبو لائے گا جدے وچ تیرا جال مداح سڑ کے سوا ہو جائے گا شبد ورتے چے مردی کے آخر خاموشا کنی کہ آتش دمارا فروزا کنی کیا شدھ کے کی ہویا کیا شدھ کے چوں بچ گا کچھ تے چار کہ باقی بے ماں دست پیچی دے مار اجے میرا خالصا بیٹھا ہے جدے نال تیرے تو ٹکر نہیں لے جانی پیاریو انہاں مہان بادیاں دی شہادت نوں چیتے کردا سکھ تے جدو چیتے کردا روز پھر ارداس وچ انہاں نوں شامل کردا آؤ انہاں صاحبزادیاں دی قربانی تو آپ کچھ سیکھیے تے گرو گوبند سنگھ دے چرناں دی لئیے جنہیں اپنا پروار دے کے تے تیرے پروار لئی کامنا کر کے کیا سی سکھی بسے مورو پروارا سیوک سکھ سدا کرتا را ہوئیاں بےنت بھولا سات سنگت آپ کرپا کر کے بخش دیا جی واہ گرو جی کا خالصہ